आओ अज शाम असीं परमेश्वर दे वचन दे विचों व्यवस्था सार दी पोथी उसदा 22 अध्याय बुक ऑफ ड्यूटरनॉमी चैप्टर 22 उसकी 5 आयत 5th वर्स जनानी उते मर्द दा पेस ना होवे ना मर्द जनानी दा बस्तर पावे क्यों जो हर एक जड़ा ये काम करे वह यहोवा तेरे परमेश्वर दे अगे किनौना है। परमेश्वर अपने वचना ते पढ़े जाने बरकत दे। सारे जने बैठ सकते हैं। आज शाम मैं एक बहुत ही अहम सब्जेक्ट के ऊपर थोड़ा चिर बोलांगा जो बहुत विवादों के रहा है। हालांकि परमेश्वर के नबी भाई विलियम ब्रैनहम ने व्यवस्था सार 22 दी 5 नूं बहुत स्पष्ट करके एक्सप्लेन किया पर उसनूं परमेश्वर का एलिया नबी मनन का दावा करने वाले उसके पैरोकार अज के दिन तक इस सबजैक्ट के उपर दुबधा के उन्होंने कोल ये उपर कोई एक राय नहीं है। हालांकि एक दो ग्रुप में उठ खलोते जिन्होंने क्रिश्चियन ड्रैस नूं अपनाया इनू अपने चर्चा च लागू किया पर उन्होंने संसारक ढंग के नाल इनू अपनाया तो वह बहुत ज़्यादा अगे वध नहीं सके। सो इस छोटे जिहे संदेश नूं मैं टाइटल देना चाहुंदा हाँ क्रिश्चियन ड्रैस जिहदा सब टाइटल कोटेशन ऑफ ब्रदर विलियम ब्रैनहम मसीही पहरावा भाई विलियम ब्रैनहम दे हवाले। संदेश के पिछे चलण वाले लोगों की मेजोरिटी अजे भी अपने रूढ़ीवादी ख्याल सोचा विचार बाहर नहीं निकली। उन्होंने नबी नूं मन्या कबूल किया पर याद रखो नबी नूं नबी मनना ही मुक्ति नहीं है पर जो नबी ने प्रचार किया उहदियां सिक्ख्यावां दे उपर चलना ही मुक्ति है। ये तुहानूं मुक्ति वल ले जांदे हन। सो तुहाडियां आवाज़ां इन्हां बेपरती ते लोकां दे कन्नां च दुबारा फिर गूंजनियां चाहीदियां हन। भाई विलियम ब्रैनहम दे पवित्रताई दे इस संदेश नूं लागू ना करन दा दोष लोकां दा नहीं है, ये मेरा निजी विश्वास है, पर उन्हां आगुआं दा उन्हां लीडरां दा है जिहड़े अज मूसा दी गद्दी उपर बैठे हुए हन ते जिन्हां दा ध्यान भेडां दी उन्न दे वल ज़्यादा है बजाय कि उन्हां दीआं जानां दी मुक्ति वल। परमेश्वर बंदा भाई पौलुस कहिंदा है कि मैं तुहानूं परमेश्वर दी सारी मत दसण तों नहीं चक्किआ। सो मसीही औरतों के पहरावे लैके समय समय उपर पंजाब दे विच मैसेज ग्रुपां दे विचकार चर्चावां हुंदियां रहियां हन। कुछ लोगों ने अपने मूँह मन्या भी कि औरतों का सही पहरावा क्रिश्चियन स्कर्ट टॉप है या क्रिश्चियन गाउन है पर उन्होंने इनू लागू ना करके साबित किया है कि वह परमेश्वर के वचन ते नबी दे संदेश नूं पूरा करन दे विच डरपोक हन। अज शाम मेरा इत्थे खड़े होण दा परपस बाहर उन्हां लोकां तक भाई विलियम ब्रैनहम दे ये हवाले पहुँचाना है जिन्हां ने पहलां कदे इन्हां नूं सुनिया नहीं ते जेकर उन्हां ने कदे ये हवाले सुने जां पढ़े भी हन ते लागू नहीं कीता ढोंगी विश्वासी बन के अपने चर्चा विच चल रहे हन उन्हां दी अणख नूं जगाउणा है। ये मेरा अज शाम थोड़े चिर लई इत्थे खड़े होण दा परपस है। सब तो पहली गल जो मैं इत्थे स्थापित करनी चाहुंदा हाँ
ਉਹ ਇਹ ਹੈ ਕਿ ਜਿਹੜੀ ਔਰਤ ਪ੍ਰਭੂ ਯਿਸੂ ਮਸੀਹ ਨੂੰ ਮੰਨਦੀ ਹੈ ਉਹ ਇੱਕ ਮਸੀਹੀ ਹੈ। ਕਿੰਨੇ ਐਗਰੀ ਹਨ? ਉਹ ਕ੍ਰਿਸ਼ਚਨ ਔਰਤ ਹੈ ਜਿਹੜੀ ਪ੍ਰਭੂ ਯਿਸੂ ਮਸੀਹ ਨੂੰ ਮੰਨਦੀ ਹੈ। ਅਤੇ ਇਹ ਸਲਵਾਰ ਕਮੀਜ਼ ਇਹ ਮਸੀਹੀ ਪਹਿਰਾਵਾ ਨਹੀਂ ਹੈ। ਇਹ ਪੰਜਾਬੀ ਸੂਟ ਹੈ। ਸਲਵਾਰ ਕਮੀਜ਼ ਮਸੀਹੀ ਪਹਿਰਾਵਾ ਨਹੀਂ ਹੈ, ਇਹ ਪੰਜਾਬੀ ਸੂਟ ਹੈ। ਅਗਰ ਤੁਸੀਂ ਦੱਖਣ ਵਾਲੇ ਪਾਸੇ ਚਲੇ ਜਾਓ ਉੱਥੇ ਉਹਨਾਂ ਦਾ ਮੇਨ ਪਹਿਰਾਵਾ ਸਾੜੀ ਹੈ। ਪਰ ਫਿਰ ਵੀ ਇਹ ਸਾੜੀ ਇਹ ਮਸੀਹੀ ਪਹਿਰਾਵਾ ਨਹੀਂ ਹੈ। ਮੈਂ ਵਿਸ਼ਵਾਸ ਕਰਦਾ ਤੁਸੀਂ ਐਗਰੀ ਹੋਵੋਗੇ ਅਤੇ ਜਿੰਨੇ ਅੱਗੇ ਜਾ ਕੇ ਮੈਨੂੰ ਸੁਣਨਗੇ ਉਹ ਵੀ ਸਹਿਮਤ ਹੋਣਗੇ। ਪਰ ਸਕਰਟ ਆਪ ਇਹ ਮਸੀਹੀ ਪਹਿਰਾਵਾ ਹੈ। ਕੋਈ ਵੀ ਅਨਬਲੀਵਰ ਇਹ ਤੁਹਾਨੂੰ ਦੱਸ ਸਕਦਾ ਹੈ। ਹਰੇਕ ਅਨਬਲੀਵਰ ਨੂੰ ਬਾਹਰ ਪਤਾ ਹੈ ਕਿ ਕ੍ਰਿਸ਼ਚਨ ਡਰੈਸ ਕਿਹੜੀ ਹੁੰਦੀ ਹੈ। ਸੋ ਸੰਦੇਸ਼ ਦੇ ਮਗਰ ਚੱਲਣ ਵਾਲੇ ਅਖੌਤੀ ਤਥਾ ਕਥਿਤ ਆਗੂ ਸੋ ਕਾਲਡ ਲੀਡਰਸ ਜਿਹੜੇ ਸਾਡੀ ਆਲੋਚਨਾ ਕਰਦੇ ਹਨ ਅਤੇ ਆਪਣੇ ਲੋਕਾਂ ਨੂੰ ਇਹ ਸਿਖਾ ਰਹੇ ਹਨ ਕਿ ਅਸੀਂ ਅੰਗਰੇਜ਼ਾਂ ਵਾਲਾ ਪਹਿਰਾਵਾ ਅਪਣਾਇਆ ਹੋਇਆ ਹੈ, ਉਹਨਾਂ ਪਖੰਡੀਆਂ ਨੂੰ ਅੱਜ ਸ਼ਾਮ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੀਆਂ ਭੈਣਾਂ ਨੇ ਉਹ ਪਹਿਰਾਵਾ ਪਾਇਆ ਹੈ ਜਿਹਦੀ ਭਾਈ ਬ੍ਰਹਮ ਨੇ ਤਸਦੀਕ ਕੀਤੀ। ਜਿਸਦੀ ਹਮਾਇਤ ਭਾਈ ਵਿਲੀਅਮ ਬ੍ਰਹਮ ਨੇ ਕੀਤੀ, ਜਿਸਦੀ ਪਤਨੀ ਇਹ ਪਹਿਰਾਵਾ ਪਾਉਂਦੀ ਰਹੀ ਅਤੇ ਜਿਹਦੀ ਮਾਂ ਨੇ ਵੀ ਇਹ ਪਹਿਰਾਵਾ ਪਾਇਆ। ਅਤੇ ਉਹ ਕਹਿੰਦੇ ਹਨ ਕਿ ਨਹੀਂ ਉਹ ਤਾਂ ਅੰਗਰੇਜ਼ ਸੀ, ਉਹ ਤਾਂ ਬਾਹਰ ਰਹਿੰਦਾ ਸੀ। ਅਜੇ ਤੱਕ ਇਹ ਲੋਕ ਭਾਈ ਬ੍ਰਹਮ ਨੂੰ ਇੱਕ ਅੰਗਰੇਜ਼ ਸਮਝਦੇ ਆ ਰਹੇ ਹਨ, ਜਿਸ ਤਰ੍ਹਾਂ ਸੰਸਾਰ ਦੇ ਲੋਕ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਅੰਗਰੇਜ਼ਾਂ ਦਾ ਗੁਰੂ ਕਹਿ ਕੇ ਸੱਦਦੇ ਹਨ, ਇਹ ਵੀ ਭਾਈ ਬ੍ਰਹਮ ਨੂੰ ਅੰਗਰੇਜ਼ ਕਹਿ ਕੇ ਸੱਦਦੇ ਹਨ ਕਿ ਉਹ ਅੰਗਰੇਜ਼ ਸੀ, ਇਸ ਕਰਕੇ ਉਹ ਬਾਹਰਲੇ ਪਹਿਰਾਵੇ ਉਹਦੀ ਔਰਤ ਪਤਨੀ ਪਾਉਂਦੀ ਰਹੀ। ਮੈਂ ਉਹਨਾਂ ਲੋਕਾਂ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਅੰਗਰੇਜ਼ਾਂ ਦਾ ਗੁਰੂ ਨਹੀਂ ਹੈ, ਉਹ ਸਾਰੇ ਸੰਸਾਰ ਦਾ ਗੁਰੂ ਹੈ, ਟੀਚਰ ਹੈ, ਮਾਲਕ ਹੈ। ਅਤੇ ਸਾਡਾ ਭਾਈ ਵਿਲੀਅਮ ਬ੍ਰਹਮ ਇਹ ਕੋਈ ਅੰਗਰੇਜ਼ਾਂ ਦਾ ਨਬੀ ਨਹੀਂ ਸੀ, ਪਰ ਇਹ ਬਾਈਬਲ ਦਾ ਮਲਾਕੀ 4:5-6 ਦਾ ਇਹ ਏਲੀਆ ਨਬੀ ਸੀ। ਸੋ ਇਸ ਕ੍ਰਿਸ਼ਚਨ ਡਰੈਸ ਦੀ, ਇਸ ਸਕਰਟ ਟੌਪ ਦੀ ਭਾਈ ਵਿਲੀਅਮ ਬ੍ਰਹਮ ਨੇ ਤਸਦੀਕ ਕੀਤੀ। ਉਹ ਇਹਦੇ ਹੱਕ ਵਿੱਚ ਖੜਾ ਹੋਇਆ, ਉਹਨੇ ਇਹਦੀ ਸਪੋਰਟ ਕੀਤੀ ਅਤੇ ਕੁੱਲ ਜਹਾਨ ਦਾ ਮਾਲਕ ਵੀ ਇਸ ਡਰੈਸ ਨੂੰ ਪਸੰਦ ਕਰਦਾ ਹੈ। ਇਹ ਭਾਈ ਬ੍ਰਹਮ ਨਹੀਂ ਸੀ, ਪਰ ਭਾਈ ਬ੍ਰਹਮ ਦੇ ਵਿੱਚ ਹੋ ਕੇ ਪਰਮੇਸ਼ੁਰ ਦਾ ਆਤਮਾ ਬੋਲ ਰਿਹਾ ਸੀ। ਉਹਨੇ ਹਰ ਇੱਕ ਕੌਮੀ ਡਰੈਸ ਨੂੰ ਕੰਡੈਮ ਕੀਤਾ ਅਤੇ ਉਹਨੇ ਸਕਰਟ ਟੌਪ ਦੀ ਹਮਾਇਤ ਕੀਤੀ, ਉਹਦੀ ਸਪੋਰਟ ਕੀਤੀ। ਇੱਕੋ ਇੱਕ ਪਹਿਰਾਵਾ ਹੈ ਜਿਹਦੇ ਬਾਰੇ ਨਬੀ ਨੇ ਬੋਲਿਆ ਕਿ ਇਹ ਕ੍ਰਿਸ਼ਚਨ ਪਹਿਰਾਵਾ ਹੈ, ਉਹ ਸਕਰਟ ਟੌਪ ਹੈ ਜਾਂ ਕ੍ਰਿਸ਼ਚਨ ਗਾਊਨ ਹੈ। ਸੋ ਸਾਡੀਆਂ ਭੈਣਾਂ ਉਹਨਾਂ ਆਲੋਚਨਾਵਾਂ ਜਾਂ ਉਹਨਾਂ ਨਿੰਦਿਆਂ ਤੋਂ ਨਿਰਾਸ਼ ਨਹੀਂ ਹੁੰਦੀਆਂ, ਪਰ ਉਹ ਜਾਣਦੀਆਂ ਹਨ ਕਿ ਪਰਮੇਸ਼ੁਰ ਦੇ ਨਬੀ ਨੇ ਕੀ ਆਖਿਆ ਅਤੇ ਉਹ ਭਾਈ ਬ੍ਰਹਮ ਦੇ ਪਵਿੱਤਰਤਾਈ ਦੇ ਸੰਦੇਸ਼ ਨੂੰ ਆਪਣੇ ਜੀਵਨ 'ਚ ਲਾਗੂ ਕਰ ਰਹੀਆਂ ਹਨ। ਉਹ ਉਹਨਾਂ ਲੋਕਾਂ ਦੀਆਂ ਆਲੋਚਨਾਵਾਂ ਤੋਂ ਨਿਰਾਸ਼ ਨਹੀਂ ਹੁੰਦੀਆਂ, ਉਹ ਜਾਣਦੀਆਂ ਹਨ ਕਿ ਉਹ ਕਿਹਦੀ ਸੇਵਾ ਕਰਦੀਆਂ ਹਨ। ਜੇਕਰ ਅਸੀਂ ਅੰਗਰੇਜ਼ਾਂ ਵਾਲਾ ਪਹਿਰਾਵਾ ਅਪਣਾਇਆ ਹੁੰਦਾ ਤਾਂ ਸਾਡੀਆਂ ਭੈਣਾਂ ਅੱਜ ਨਿੱਕਰਾਂ ਜਾਂ ਪੈਂਟਾਂ ਵਿੱਚ ਹੁੰਦੀਆਂ। ਮੈਂ ਸਹੀ ਕਹਿ ਰਿਹਾ? ਇਹੀ ਹੈ ਜੋ ਅੰਗਰੇਜ਼ ਔਰਤਾਂ 'ਚ ਪਾ ਰਹੀਆਂ ਹਨ। ਪਰ ਅਸੀਂ ਮਸੀਹੀ ਪਹਿਰਾਵੇ ਦੀ ਗੱਲ ਕਰ ਰਹੇ ਹਾਂ, ਅੰਗਰੇਜ਼ਾਂ ਦੇ ਪਹਿਰਾਵੇ ਦੀ ਗੱਲ ਨਹੀਂ ਕਰ ਰਹੇ। ਨਵੀਨਿਆਕ ਆਪ ਆਖਿਆ ਹੈ ਕਿ ਅਮਰੀਕੀਆਂ ਦੇ ਕੋਲ ਇੱਕ ਮਸੀਹੀ ਆਤਮਾ ਅੱਜ ਨਹੀਂ ਹੈ। ਸੋ ਪਹਿਲੀ ਗੱਲ, ਪੰਜਾਬੀ ਸੂਟ ਸਲਵਾਰ ਕਮੀਜ਼ ਇਹ ਮਸੀਹੀ ਪਹਿਰਾਵਾ ਨਹੀਂ ਹੈ, ਇਹ ਗੱਲ ਸਥਾਪਿਤ ਹੈ। ਪਰ ਸਕਰਟ ਟੌਪ ਜਾਂ ਗਾਊਨ ਇਹ ਮਸੀਹੀ ਪਹਿਰਾਵਾ ਹੈ। ਜੇਕਰ ਇਹਨਾਂ ਅੰਨੇ ਆਗੂਆਂ ਨੂੰ ਇਹ ਸਕਰਟ ਟੌਪ ਜਾਂ ਕ੍ਰਿਸ਼ਚਨ ਗਾਊਨ ਅੰਗਰੇਜ਼ਾਂ ਦਾ ਪਹਿਰਾਵਾ ਲੱਗਦਾ ਹੈ ਅਤੇ ਉਹ ਇਹਨੂੰ ਪਸੰਦ ਨਹੀਂ ਕਰਦੇ, ਫਿਰ ਅੱਜ ਸ਼ਾਮ ਮੇਰਾ ਉਹਨਾਂ ਲੋਕਾਂ ਨੂੰ ਸਵਾਲ ਇਹ ਹੈ ਕਿ ਉਹ ਆਪਣੇ ਚਰਚਾਂ ਦੇ ਵਿੱਚ ਜਦੋਂ ਕਿਸੇ ਲੜਕੀ ਦਾ ਵਿਆਹ ਕਰਦੇ ਆ ਉਦੋਂ ਫਿਰ
ਉਹ ਉਹਨਾਂ ਨੂੰ ਕ੍ਰਿਸ਼ਚਨ ਵੈਡਿੰਗ ਗਾਊਨ ਕਿਉਂ ਪਾਉਣਾ ਅਲਾਓ ਕਰਦੇ ਆ ਅਤੇ ਕਿਵੇਂ ਕਰਦੇ ਆ? ਜੇਕਰ ਇਹ ਅੰਗਰੇਜ਼ਾਂ ਦਾ ਪਹਿਰਾਵਾ ਹੈ ਅਤੇ ਉਹ ਇਹਦੀ ਆਲੋਚਨਾ ਕਰਦੇ ਹਨ, ਉਹ ਸਾਡੀਆਂ ਭੈਣਾਂ ਦੀ ਆਲੋਚਨਾ ਕਰਦੇ ਹਨ, ਫਿਰ ਉਹ ਆਪਣੀਆਂ ਉਹਨਾਂ ਲੜਕੀਆਂ ਦੇ ਵਿਆਹ ਦੇ ਸਮੇਂ ਉਹਨਾਂ ਨੂੰ ਇਹ ਪਾਉਣਾ ਅਲਾਓ ਕਿਵੇਂ ਕਰਦੇ ਹਨ? ਉਹਨਾਂ ਦੀ ਕੀ ਮਜਬੂਰੀ ਹੈ? ਦੂਜੀ ਗੱਲ, ਉਹੀ ਲੋਕ ਜਿਹੜੇ ਪੰਜਾਬ ਦੇ ਵਿੱਚ ਇਸ ਕ੍ਰਿਸ਼ਚਨ ਡਰੈਸ ਦੀ ਆਲੋਚਨਾ ਕਰਦੇ ਹਨ, ਜਦੋਂ ਉਹ ਬਾਹਰਲੇ ਕਿਸੇ ਦੇਸ਼ ਵਿੱਚ ਜਾਂਦੇ ਹਨ ਤਦ ਉਹਨਾਂ ਦੀਆਂ ਪਤਨੀਆਂ ਬਾਹਰ ਜਾ ਕੇ ਇਹੋ ਹੀ ਕ੍ਰਿਸ਼ਚਨ ਡਰੈਸ ਪਾਉਂਦੀਆਂ ਹਨ ਤਾਂ ਕਿ ਉਹ ਆਪਣੇ ਅੰਗਰੇਜ਼ ਆਗੂਆਂ ਨੂੰ ਖੁਸ਼ ਕਰ ਸਕਣ। ਜਦੋਂ ਵਾਪਸ ਪੰਜਾਬ ਭਰ ਆਉਂਦੇ ਆ ਫਿਰ ਉਹੀ ਆਪਣਾ ਪੰਜਾਬੀ ਪਹਿਰਾਵਾ ਉਹ ਪਾਉਂਦੇ ਹਨ, ਪੰਜਾਬੀ ਸੂਟ ਪਾ ਲੈਂਦੀਆਂ ਹਨ। ਕੀ ਇਹ ਡਬਲ ਸਟੈਂਡਰਡ ਨਹੀਂ ਹੈ? ਕੀ ਇਹ ਦੋਗਲਾਪਨ ਨਹੀਂ ਹੈ? ਭਾਈ ਵਿਲੀਅਮ ਬ੍ਰੈਨਮ ਨੇ ਦੋਗਲੇਪਨ ਦੀ ਕੜੇ ਸ਼ਬਦਾਂ 'ਚ ਨਿੰਦਿਆ ਕੀਤੀ ਹੈ। ਉਹਨੇ ਇੱਕ ਮੈਸੇਜ ਪ੍ਰਚਾਰ ਕੀਤਾ ਦੋਗਲਾ ਧਰਮ। ਤੀਜੀ ਗੱਲ, ਉਹ ਲੋਕ ਜਿਹੜੇ ਇਸ ਮਸੀਹੀ ਪਹਿਰਾਵੇ ਨੂੰ ਗਲਤ ਕਹਿੰਦੇ ਹਨ ਉਹੀ ਲੋਕ ਆਪਣੇ ਵੱਡੇ ਵੱਡੇ ਇਸ਼ਤਿਹਾਰਾਂ ਦੇ ਉੱਪਰ ਇੱਕ ਔਰਤ ਨੂੰ ਦੁਲਹਨ ਦੇ ਵਜੋਂ ਕ੍ਰਿਸ਼ਚਨ ਗਾਊਨ ਪਹਿਨੀ ਹੋਈ ਵਿਖਾਉਂਦੇ ਹਨ। ਜਿਹਨੇ ਕ੍ਰਿਸ਼ਚਨ ਗਾਊਨ ਪਾਇਆ ਹੋਇਆ ਹੈ ਉਹਦੇ ਉੱਪਰ ਵਚਨ ਦੀਆਂ ਆਇਤਾਂ ਲਿਖੀਆਂ ਹੋਈਆਂ ਹਨ, ਜਿਹੜੀ ਪਰਮੇਸ਼ਵਰ ਦੇ ਵਚਨ ਨਾਲ ਸ਼ਿੰਗਾਰੀ ਹੋਈ ਹੈ। ਮੇਰਾ ਸਵਾਲ ਇਹ ਹੈ ਕਿ ਉਹ ਫਿਰ ਉਹਨਾਂ ਇਸ਼ਤਿਹਾਰਾਂ ਦੇ ਉੱਪਰ ਉਹਨੂੰ ਪੰਜਾਬੀ ਸੂਟ ਵਿੱਚ ਕਿਉਂ ਨਹੀਂ ਦਿਖਾਉਂਦੇ? ਕਿਉਂਕਿ ਉਹ ਦੁਲਹਨ ਦਾ ਇੱਕ ਟਾਈਪ ਹੈ, ਔਰਤ ਜੋ ਵਚਨ ਸ਼ਿੰਗਾਰੀ ਹੋਈ ਹੈ ਉਹਨੂੰ ਪੰਜਾਬੀ ਸੂਟ ਵਿੱਚ ਸ਼ੋ ਨਹੀਂ ਕਰ ਸਕਦੇ। ਉਸ ਔਰਤ ਨੂੰ ਵਚਨ ਨਾਲ ਢਕੀ ਹੋਈ ਵਿਖਾਉਂਦੇ ਹਨ ਪਰ ਆਪ ਵਚਨ ਤੋਂ ਨੰਗੇ ਹਨ, ਆਪ ਨੰਗੇ ਹਨ। ਸ਼ਾਮ ਮੇਰੀਆਂ ਗੱਲਾਂ ਕੌੜੀਆਂ ਲੱਗ ਰਹੀਆਂ ਹਨ, ਉਹਨਾਂ ਨੂੰ ਚੁੱਭ ਰਹੀਆਂ ਹਨ, ਅਤੇ ਇਹੀ ਮੇਰਾ ਮਕਸਦ ਹੈ ਤਾਂ ਕਿ ਕੁਛ ਮਰਦਾਂ ਦਾ ਅੰਤਰਾਤਮਾ ਜਾਗ ਪਵੇ ਜਿਹੜੇ ਉਹਨਾਂ ਅੰਨੇ ਆਗੂਆਂ ਦੀ ਮਿਨਿਸਟਰੀ ਥੱਲੇ ਬੈਠੇ ਹਨ, ਅਤੇ ਨਾਲੇ ਸਾਡੀਆਂ ਉਹਨਾਂ ਭੈਣਾਂ ਦੀਆਂ ਅੱਖਾਂ ਵੀ ਖੁੱਲ੍ਹ ਜਾਣ ਜਿਹੜੀਆਂ ਉਹਨਾਂ ਅੰਨੇ ਔਰ ਗਲਤ ਆਗੂਆਂ ਦੀ ਮਿਨਿਸਟਰੀ ਥੱਲੇ ਬੈਠੀਆਂ ਹਨ, ਪਰ ਜਿਹੜੀਆਂ ਬੱਚ ਨੂੰ ਪਿਆਰ ਕਰਦੀਆਂ, ਜਿਹੜੇ ਨਬੀ ਨੂੰ ਪਿਆਰ ਕਰਦੀਆਂ, ਜਿਹੜੀਆਂ ਸਹੀ ਹੋਣਾ ਚਾਹੁੰਦੀਆਂ ਆ, ਜਿਹੜੀਆਂ ਟੋਕਨ ਪਾ ਕੇ ਜਾਂ ਸਵਰਗ ਜਾਣਾ ਚਾਹੁੰਦੀਆਂ ਆ, ਇਹ ਮੇਰਾ ਪਰਪਸ ਹੈ। ਹੁਣ ਆਓ ਮੈਂ ਤੁਹਾਨੂੰ ਭਾਈ ਵਿਲੀਅਮ ਬ੍ਰੈਨਹਮ ਦੇ ਕੁਛ ਹਵਾਲੇ ਪੜ੍ਹ ਕੇ ਸੁਣਾਵਾਂ। ਮੇਰੇ ਕੋਲ ਲਗਭਗ 13 ਹਵਾਲੇ ਹਨ, ਹਾਲਾਂਕਿ ਇਸ ਤੋਂ ਜ਼ਿਆਦਾ ਹਨ, ਪਰ ਮੈਂ ਕੇਵਲ ਇਹਨਾਂ ਹਵਾਲਿਆਂ ਨੂੰ ਲਵਾਂਗਾ। ਅਤੇ ਜੇਕਰ ਕਿਸੇ ਦੇ ਕੋਲ ਇਸ ਕ੍ਰਿਸ਼ਚਨ ਡਰੈਸ ਦੇ ਖਿਲਾਫ ਵਿਰੋਧ ਵਿੱਚ ਭਾਈ ਬ੍ਰੈਨਹਮ ਦੇ ਕੋਈ ਹਵਾਲੇ ਹਨ ਤਾਂ ਉਹ ਆਪੋ ਆਪਣੇ ਯੂਟਿਊਬ ਚੈਨਲ ਉੱਪਰ ਜਾਣ ਅਤੇ ਪ੍ਰਚਾਰ ਕਰਨ। ਮੈਂ ਉਹਨਾਂ ਨੂੰ ਚੈਲੰਜ ਕਰਦਾ ਹਾਂ ਕਿ ਉਹ ਵੀ ਇਹ ਕੰਮ ਕਰਨ, ਜੇਕਰ ਉਹਨਾਂ ਦੇ ਕੋਲ ਇਸ ਕ੍ਰਿਸ਼ਚਨ ਡਰੈਸ ਦੇ ਖਿਲਾਫ ਕੋਈ ਹਵਾਲੇ ਹਨ ਉਹ ਜਾਣ ਅਤੇ ਜਾ ਕੇ ਲੋਕਾਂ ਨੂੰ ਪੂਰੇ ਈਵਨ ਮੈਸੇ ਵਰਲਡ ਨੂੰ ਜਾ ਕੇ ਇਹ ਸਾਬਤ ਕਰਨ ਕਿ ਇਹ ਕ੍ਰਿਸ਼ਚਨ ਡਰੈਸ ਕਾ ਟੋਪ ਇਹ ਮਸੀਹ ਪਹਿਰਾਵਾ ਨਹੀਂ ਹੈ, ਇਹ ਗਲਤ ਹੈ, ਅਤੇ ਕਿੱਥੇ ਭਾਈ ਬ੍ਰੈਨਹਮ ਨੇ ਇਹਦੀ ਸਪੋਰਟ ਕੀਤੀ ਕਿ ਇਹ ਗਲਤ ਹੈ, ਉਹ ਅੱਗੇ ਸ਼ੋ ਕਰਨ। ਇਹ ਦੱਸਣ ਆ ਕੇ ਕਿ ਪੰਜਾਬੀ ਸੂਟ ਸਲਵਾਰ ਕਮੀਜ਼ ਇਹ ਪਹਿਰਾਵਾ ਸਹੀ ਹੈ ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਜੇ ਤੱਕ ਉਹਨਾਂ ਲੋਕਾਂ ਨੂੰ ਇਹ ਅੰਡਰਸਟੈਂਡਿੰਗ ਨਹੀਂ ਮਿਲੀ ਕਿ ਉਹ ਪੰਜਾਬੀ ਨਹੀਂ ਹਨ, ਉਹ ਕ੍ਰਿਸ਼ਚਨ ਹਨ। ਅਜੇ ਤੱਕ ਲੋਕਾਂ ਦੇ ਅੰਦਰ ਉਹੀ ਚੀਜ਼ ਘਰ ਕੀਤੀ ਹੋਈ ਹੈ ਕਿ ਅਸੀਂ ਪੰਜਾਬੀ ਹਾਂ। ਨਹੀਂ ਭੈਣੋ ਭਾਈ, ਅਸੀਂ ਜਦ ਤੋਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ ਅਸੀਂ ਮਸੀਹੀ ਹਾਂ। ਸੋ ਇਹ ਅੱਜ ਸ਼ਾਮ ਸਾਡਾ ਉਹਨਾਂ ਸਾਰੇ ਸੋ ਕਾਲ ਲੀਡਰਾਂ ਨੂੰ ਚੈਲੰਜ ਹੈ ਕਿ ਉਹ ਅੱਗੇ ਸਾਬਤ ਕਰਨ ਕਿ ਸਕਰਟ ਆਫ ਇਹ ਕ੍ਰਿਸ਼ਚਨ ਪਹਿਰਾਵਾ ਇਹ ਗਲਤ ਹੈ। ਉਹਨਾਂ ਨੂੰ ਇੱਕ ਮਰੇ ਹੋਏ ਪਖੰਡੀ ਹੋਣਾ ਪੈਣਾ ਹੈ। ਤੁਸੀਂ ਕੀ ਸੋਚਦੇ ਹੋ ਕਿ ਉਹ ਸਾਡੇ ਇਸ ਚੈਲੇਂਜ ਨੂੰ ਐਕਸੈਪਟ ਕਰਨਗੇ? ਇਸ ਲਈ ਅਸੀਂ ਕਈ ਸਾਲ ਕਹਿੰਦੇ ਆ ਰਹੇ ਹਾਂ ਕਿ ਇਹ ਮਿਨਿਸਟਰੀ ਸਹੀ ਹੈ ਅਤੇ ਬਾਕੀ ਸਾਰੇ ਗਲਤ ਹਨ।
ਉਹਨਾਂ ਉਹ ਅਸੀਂ ਮਸੀਹੀ ਪਹਿਰਾਵੇ ਦੇ ਉੱਪਰ ਭਾਈ ਬ੍ਰਹਮ ਨੂੰ ਬੋਲਦੇ ਹੋਏ ਸੁਣੀ। ਲੋਕ ਹੁਣ ਬਾਹਰ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਪ੍ਰਭੂ ਅਸੀਂ ਤੇਰੇ ਵਚਨ ਦੀ ਖਾਤਰ ਮਰ ਜਾਵਾਂਗੇ, ਤੇਰੇ ਵਚਨ ਦੀ ਖਾਤਰ ਅਸੀਂ ਆਪਣੀ ਜਾਨ ਦੇ ਦੇਵਾਂਗੇ, ਤੇਰੇ ਵਚਨ ਦੀ ਖਾਤਰ ਅਸੀਂ ਆਪਣਾ ਲਹੂ ਡੋਲ ਦੇਵਾਂਗੇ। ਭਲੇ ਉਹ ਲੋਕੋ, ਪ੍ਰਭੂ ਨੂੰ ਤੁਹਾਡੇ ਇਸ ਪਾਪੀ ਲਹੂ ਦੀ ਲੋੜ ਨਹੀਂ ਹੈ। ਉਹ ਇੱਕੋ ਗੱਲ 'ਚ ਇੰਟਰਸਟਡ ਹੈ, ਉਹ ਹੈ ਪਰਮੇਸ਼ੁਰ ਦੇ ਵਚਨ ਦੀ, ਉਹਦੇ ਨਬੀ ਦੀ ਆਗਿਆਕਾਰੀ ਕਰਨਾ। ਓਬੀਡੀਅੰਸ, ਓਬੀਡੀਅੰਸ ਇਜ਼ ਬੈਟਰ ਦੈਨ ਸੈਕਰੀਫਾਈਸ। ਪਰਮੇਸ਼ੁਰ ਹਲੀਮੀ ਵਿੱਚ ਔਰ ਆਗਿਆਕਾਰੀ ਵਿੱਚ ਇੰਟਰਸਟਡ ਹੈ। ਉਹ ਕਹਿੰਦੇ ਹਨ ਕਿ ਨਹੀਂ, ਇਹ ਬਾਹਰਲਾ ਪਹਿਰਾਵਾ ਹੈ, ਇਹ ਅੰਗਰੇਜ਼ਾਂ ਵਾਲਾ ਪਹਿਰਾਵਾ ਹੈ। ਆਓ ਮੈਂ ਤੁਹਾਨੂੰ, ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਹਵਾਲੇ ਲਵਾਂ, ਇੱਕ ਹਵਾਲਾ ਮੈਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹੁੰਦਾ ਹਾਂ। ਇਹ ਹੈ ਇੱਕ ਸੱਚੇ ਨਬੀ ਦਾ ਰਾਹ, 19 ਜਨਵਰੀ 1963 ਸਾਲ ਦਾ ਇਹ ਮੈਸੇਜ ਹੈ। ਗੁੱਡ। ਕਿਸੇ ਹੋਰ ਰਾਤ ਪਲੇਟਫਾਰਮ ਉੱਪਰ ਇੱਕ ਛੋਟੀ ਹਿੰਦੁਸਤਾਨੀ ਔਰਤ ਉੱਧਰ ਉੱਪਰ ਆਈ। ਮੈਂ ਉਹਦੇ ਛੋਟੇ ਹੱਥ ਨੂੰ ਮਿਲਾਉਣਾ ਚਾਹੁੰਦਾ ਸੀ, ਭਾਈ ਗਰੂਮਰ ਦੇ ਚਰਚ ਜਾਂ ਜਿੱਥੇ ਕਿਤੇ ਵੀ। ਉਸਨੇ ਇੱਕ ਅਜਿਹਾ ਪਹਿਰਾਵਾ ਪਾਇਆ ਹੋਇਆ ਸੀ ਜਿੱਦਾਂ ਦਾ ਮੇਰੀ ਮਾਂ ਪਾਇਆ ਕਰਦੀ ਸੀ। ਹੁਣ ਅਗਰ ਉਹ ਅੰਗਰੇਜ਼ ਹੈ, ਉਹਦੀ ਮਾਂ ਇੱਦਾਂ ਦਾ ਪਹਿਰਾਵਾ ਪਾਉਂਦੀ ਸੀ ਜਿੱਦਾਂ ਦਾ ਉਹ ਕਹਿੰਦਾ ਉਹ ਹਿੰਦੁਸਤਾਨੀ ਔਰਤ ਨੇ ਪਾਇਆ ਹੋਇਆ ਸੀ। ਹੁਣ ਇਹ ਲੋਕ ਸਾਨੂੰ ਦੱਸਣ ਕਿ ਜਿਹੜੀ ਹਿੰਦੁਸਤਾਨੀ ਔਰਤ ਹੈ ਉਹਨੇ ਕਿਹੜਾ ਪਹਿਰਾਵਾ ਪਾਇਆ ਹੋਇਆ ਸੀ। ਮੈਂ ਸੋਚਿਆ, ਅੱਛਾ ਔਰਤ ਤੇਰੇ ਦਿਲ ਨੂੰ ਬਰਕਤ ਮਿਲੇ, ਅਤੇ ਪ੍ਰਭੂ ਨੇ ਉਸਨੂੰ ਠੀਕ ਉੱਥੇ ਹੀ ਚੰਗਾ ਕਰ ਦਿੱਤਾ ਇਸ ਤੋਂ ਪਹਿਲਾਂ ਕਿ ਉਹ ਮੇਰੇ ਤੱਕ ਆਉਂਦੀ। ਉਹ ਪ੍ਰੇਅ ਕਰਵਾਉਣ ਦੇ ਲਈ ਪਲੇਟਫਾਰਮ ਤੱਕ ਆਈ। ਇਸ ਤੋਂ ਪਹਿਲਾਂ ਕਿ ਨਬੀ ਤੱਕ ਜਾਂਦੀ, ਪ੍ਰਭੂ ਨੇ ਉਹਨੂੰ ਪਹਿਲਾਂ ਹੀ ਚੰਗਾ ਕਰਤਾ ਸੀ, ਕਿਉਂਕਿ ਨਬੀ ਨੇ ਉਹਨੂੰ ਆਖਿਆ ਕਿ ਪਰਮੇਸ਼ੁਰ ਤੇਰੇ ਦਿਲ ਨੂੰ ਬਲੈਸ ਕਰੇ। ਕਿਉਂ? ਕਿਉਂਕਿ ਉਹਨੇ ਉਹੀ ਪਹਿਰਾਵਾ ਪਾਇਆ ਹੋਇਆ ਸੀ ਜਿਹੜਾ ਭਾਈ ਬ੍ਰਹਮ ਦੀ ਮਾਂ ਪਾਇਆ ਕਰਦੀ ਸੀ। ਭਾਈ ਬ੍ਰਹਮ ਨੇ ਕ੍ਰਿਸਚਨ ਡਰੈਸ ਨੂੰ ਐਪਰੀਸ਼ੀਏਟ ਕੀਤਾ, ਉਹਨੇ ਇਹਨੂੰ ਐਸਟੈਬਲਿਸ਼ ਕੀਤਾ, ਉਹਦੀ ਪਤਨੀ, ਉਹਦੀ ਮਾਂ ਇਹ ਪਾਇਆ ਕਰਦੇ ਸਨ, ਅਤੇ ਉਹ ਹਿੰਦੁਸਤਾਨੀ ਔਰਤ ਵੀ। ਪਰਮੇਸ਼ੁਰ ਉਸ ਹਿੰਦੁਸਤਾਨੀ ਔਰਤ ਨੂੰ ਜੋ ਅੱਜ ਸੰਸਾਰ 'ਚ ਨਹੀਂ ਹੈ ਉਹਨੂੰ ਬਲੈਸ ਕਰੇ, ਔਰ ਜਿੱਥੇ ਕਿਤੇ ਸਵਰਗ ਵਿੱਚ ਹੈ ਪਰਮੇਸ਼ੁਰ ਜਾਨ ਨੂੰ ਹੋਰ ਜ਼ਿਆਦਾ ਬਲੈਸ ਕਰੇ। ਅਸੀਂ ਉਹਨੂੰ ਮਿਲਾਂਗੇ, ਉਸ ਹਿੰਦੁਸਤਾਨੀ ਔਰਤ ਨੂੰ ਮਿਲਾਂਗੇ ਇੱਕ ਦਿਨ, ਜਿਹਨੇ ਨਬੀ ਨੂੰ ਵੇਖਿਆ ਅਤੇ ਜਿਹਨੂੰ ਪ੍ਰਭੂ ਨੇ ਚੰਗਾ ਕੀਤਾ। ਓਕੇ, ਪਹਿਲਾ ਹਵਾਲਾ, ਚੀਜ਼ਾਂ ਜੋ ਹੋਣੀਆਂ ਹਨ, 1965 ਸਾਲ ਦਾ ਸੰਦੇਸ਼। ਕੋਟ, ਬਾਈਬਲ ਦਾ ਅਸਲੀ ਤਰੀਕਾ ਉਹ ਕਰਨਾ ਨਹੀਂ ਹੈ। ਤੁਸੀਂ ਇਹ ਨਿਕਰਾਂ ਅਤੇ ਉਹ ਕੱਪੜੇ ਜੋ ਆਦਮੀਆਂ ਦੇ ਪਾਏ ਹੋਏ ਹਨ, ਕੀ ਤੁਸੀਂ ਜਾਣਦੇ ਹੋ? ਬਾਈਬਲ ਆਖਦੀ ਹੈ ਕਿ ਉਹ ਪਰਮੇਸ਼ੁਰ ਲਈ ਇੱਕ ਘਿਨੌਣੀ ਗੱਲ ਹੈ, ਪਰ ਅਸੀਂ ਇਸਦੀ ਇਜਾਜ਼ਤ ਦਿੰਦੇ ਹਾਂ। ਕਿਉਂ? ਪਵਿੱਤਰ ਆਤਮਾ ਕੁਰਲਾਉਂਦਾ ਰਹਿੰਦਾ ਹੈ, ਇਹ ਜਾਣਦਾ ਹੈ ਕਿ ਉੱਥੇ ਕਿਸੇ ਚੀਜ਼ ਦੀ ਘਾਟ ਹੈ। ਸਾਨੂੰ ਯਿਸੂ ਮਸੀਹ ਦੀ ਪੂਰੀ ਡੀਲ ਡੌਲ ਵਿੱਚ ਹੋਣਾ ਚਾਹੀਦਾ ਹੈ। ਸਾਨੂੰ ਪਰਮੇਸ਼ੁਰ ਦੇ ਪੁੱਤਰ ਧੀਆਂ ਬਣਨਾ ਚਾਹੀਦਾ ਹੈ। ਸਾਨੂੰ ਪਰਮੇਸ਼ੁਰ ਦੇ ਬੱਚਿਆਂ ਦੀ ਤਰ੍ਹਾਂ ਕੰਮ ਕਰਨੇ ਚਾਹੀਦੇ ਹਨ। ਨੰਬਰ 2, ਇਹ ਸੰਦੇਸ਼, ਚੀਜ਼ਾਂ ਜੋ ਹੋਣੀਆਂ ਹਨ, 1965 ਸਾਲ। ਭਾਈਓ ਅਤੇ ਭੈਣੋ, ਤੁਹਾਨੂੰ ਅਤੇ ਮੈਨੂੰ ਇਸ ਸੰਸਾਰ ਵਿੱਚ ਜਿਸ ਵਿੱਚ ਅਸੀਂ ਰਹਿ ਰਹੇ ਹਾਂ, ਆਓ ਪਰਮੇਸ਼ੁਰ ਦੇ ਪੁੱਤਰਾਂ ਅਤੇ ਪੁੱਤਰੀਆਂ ਵਾਂਗ ਵਿਹਾਰ ਕਰੀਏ। ਅਸੀਂ ਇੱਥੇ ਪਰਦੇਸੀ ਹਾਂ, ਪਰ ਸਾਡਾ ਚਾਲ ਚੱਲਣ ਪਰਮੇਸ਼ੁਰ ਦੇ ਹੁਕਮਾਂ ਦੇ ਅਨੁਸਾਰ ਹੋਣਾ ਚਾਹੀਦਾ ਹੈ। ਕਿਉਂ? ਜੋ ਅਸੀਂ ਪਰਮੇਸ਼ੁਰ ਦੇ ਪੁੱਤਰ ਪੁੱਤਰੀਆਂ ਹਾਂ, ਸਾਡਾ ਚਾਲ ਚੱਲਣ, ਸਾਡਾ ਕੰਮ ਕਰਨਾ ਅਤੇ ਹਰ ਚੀਜ਼ ਦਾ ਕਰਨਾ ਜੋ ਪਰਮੇਸ਼ੁਰ ਨੇ ਕਾਨੂੰਨ ਰੱਖਿਆ ਹੈ ਉਸਦੇ ਅਨੁਸਾਰ ਹੋਣਾ ਚਾਹੀਦਾ ਹੈ। ਅਤੇ ਔਰਤ ਲਈ ਇੱਕ ਆਦਮੀ ਵਾਲਾ ਲਿਬਾਸ ਪਾਉਣਾ ਇੱਕ ਘਿਨੌਣੀ ਗੱਲ ਹੈ। ਆਪਣੇ ਵਾਲ ਕਟਵਾਉਣਾ ਉਸਦੇ ਲਈ ਇੱਕ ਗਲਤ ਅਤੇ ਪਾਪ ਹੈ। ਬਾਈਬਲ ਨੇ ਇਸ ਤਰ੍ਹਾਂ ਹੀ ਕਿਹਾ ਹੈ, ਇੱਥੋਂ ਤੱਕ ਕਿ ਉਸਦੇ ਲਈ ਪ੍ਰਾਰਥਨਾ ਕਰਨਾ ਵੀ ਅਸਧਾਰਨ ਜਿਹੀ ਗੱਲ ਹੈ। ਤੁਸੀਂ ਆਖਦੇ ਹੋ ਇਸ ਬਾਰੇ ਕੀ ਹੈ? ਨੰਬਰ 3, ਅਤੇ ਮੈਂ ਹਾਂ ਅਤੇ ਫਿਰ ਬਹੁਤ ਸਮਾਂ ਪਹਿਲਾਂ ਦੀ ਗੱਲ ਨਹੀਂ ਹੈ, ਮੈਂ ਇੱਥੇ ਇੱਕ ਔਰਤ ਨੂੰ ਇਹ ਕਿਹਾ ਅਤੇ ਉਹ ਬੋਲੀ। ਕਿਉਂ? ਉਹ ਬੋਲੀ, ਭਾਈ ਬ੍ਰਹਮ, ਉਹ ਬਾਕੀ ਦੀਆਂ ਔਰਤਾਂ ਦੀ ਤਰ੍ਹਾਂ ਹੀ ਤਾਂ ਹੈ। ਮੈਂ ਕਿਹਾ, ਪਰ ਸਾਨੂੰ ਬਾਕੀ ਲੋਕਾਂ ਦੀ ਤਰ੍ਹਾਂ ਕੰਮ ਕਰਨੇ ਨਹੀਂ ਚਾਹੀਦੇ, ਅਸੀਂ ਅਲੱਗ ਹਾਂ, ਵੀ ਆਰ ਸੈਪਰੇਟ ਪੀਪਲ, ਅਸੀਂ ਇੱਕ ਅਲੱਗ ਚਰਿੱਤਰ ਹਾਂ। ਮੈਨੂੰ ਇੱਕ ਔਰਤ ਦੀ ਯਾਦ ਆਉਂਦੀ ਹੈ, ਉਹ ਬੋਲੀ, ਠੀਕ ਹੈ ਭਾਈ ਬ੍ਰਹਮ। ਇੱਕ ਹੋਰ ਬੋਲੀ, ਮੈਂ ਉਹ ਨਿੱਕਰਾਂ ਨਹੀਂ ਪਾਉਂਦੀ,
ਉਹ ਬੋਲੀ ਮੈਂ ਸਲੈਕਸ ਪਾਉਂਦੀ ਹਾਂ ਜੋ ਕਿ ਇੱਕ ਟਾਈਟ ਪਜਾਮੀ ਦੇ ਵਾਂਗ ਹੈ ਮੈਂ ਸਲੈਕਸ ਪਾਉਂਦੀ ਹਾਂ ਮੈਂ ਕਿਹਾ ਉਹ ਸਭ ਤੋਂ ਮਾੜਾ ਹੈ ਪਰਮੇਸ਼ੁਰ ਨੇ ਕਿਹਾ ਹੈ ਕਿ ਇੱਕ ਔਰਤ ਲਈ ਆਦਮੀ ਦਾ ਲਿਬਾਸ ਪਾਉਣਾ ਉਸਦੀਆਂ ਨਜ਼ਰਾਂ ਵਿੱਚ ਘਿਨਾਉਣਾ ਹੈ ਇਹ ਬਿਲਕੁਲ ਸਹੀ ਗੱਲ ਹੈ ਇੱਕ ਨੇ ਕਿਹਾ ਠੀਕ ਹੈ ਉਹ ਦੂਸਰੇ ਹੋਰ ਕੱਪੜੇ ਨਹੀਂ ਬਣਾਉਂਦੇ ਹਨ ਉਹ ਅਜੇ ਵੀ ਸਿਲਾਈ ਵਾਲੀਆਂ ਮਸ਼ੀਨਾਂ ਬਣਾਉਂਦੇ ਹਨ ਅਤੇ ਉਹਨਾਂ ਕੋਲ ਸਮਾਨ ਹੈ ਕੋਈ ਬਹਾਨਾ ਨਹੀਂ ਹੈ ਇਹ ਬਸ ਉਹ ਹੀ ਹੈ ਜੋ ਦਿਲ ਵਿੱਚ ਹੈ ਇਹ ਹੈ ਜੋ ਬਾਹਰ ਦਿਖਾਇਆ ਜਾਂਦਾ ਹੈ ਇਹ ਖੁਦ ਦੀ ਪਹਿਚਾਣ ਕਰਾਉਂਦਾ ਹੈ ਅਤੇ ਹੁਣ ਅਸੀਂ ਸ਼ਹਿਰ ਦੇ ਵਿੱਚ ਦੇਖਦੇ ਹਾਂ ਇਹ ਨੈਤਿਕ ਤੌਰ 'ਤੇ ਗੱਲ ਸੜ ਗਿਆ ਹੈ ਪ੍ਰਚਾਰਕ ਇਸ ਬਾਰੇ ਕੁਝ ਬੋਲਣ ਤੋਂ ਡਰਦੇ ਹਨ ਮੈਸੇਜ ਪ੍ਰੀਚਰ ਕ੍ਰਿਸਚਨ ਡਰੈਸ ਉੱਪਰ ਬੋਲਣ ਤੋਂ ਡਰਦੇ ਹਨ ਅਤੇ ਪਰ ਉਹਨਾਂ ਦੇ ਕੋਲ ਇੱਕ ਛੋਟਾ ਬੁੱਢਾ ਆਦਮੀ ਹੈ ਇਹ ਛੋਟਾ ਬੁੱਢਾ ਆਦਮੀ ਉੱਪਰ ਪਹਾੜ 'ਤੇ ਆਉਂਦਾ ਅਤੇ ਉਹਨਾਂ ਨੂੰ ਆਖਦਾ ਹੈ ਪ੍ਰਭੂ ਇਉਂ ਫਰਮਾਉਂਦਾ ਹੈ ਇਸ ਚੀਜ਼ ਨੂੰ ਸਾਫ਼ ਕਰ ਲਓ ਜਾਂ ਤੁਸੀਂ ਗੁਲਾਮੀ ਦੇ ਵਿੱਚ ਜਾ ਰਹੇ ਹੋ ਆਤਮਿਕ ਐਮਨੀਸ਼ੀਆ 1964 ਤਾਂ ਸ਼ਾਮ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਇਹ ਪਰਮੇਸ਼ੁਰ ਇੰਜ ਫਰਮਾਉਂਦਾ ਹੈ ਕਿ ਜਾਂ ਤਾਂ ਤੁਸੀਂ ਇਸ ਚੀਜ਼ ਨੂੰ ਠੀਕ ਕਰ ਲਓ ਜਾਂ ਤੁਸੀਂ ਫਿਰ ਗੁਲਾਮੀ ਵਿੱਚ ਜਾਣ ਜਾ ਰਹੇ ਹੋ ਚਾਨਵਰ ਬਦਲ ਦੇਣ ਵਾਲੀ ਸ਼ਕਤੀ 1965 ਦਾ ਸੰਦੇਸ਼ ਹਵਾਲਾ ਹੁਣ ਜੇਕਰ ਪਾਪ ਦਰਵਾਜ਼ੇ 'ਤੇ ਨਹੀਂ ਪਿਆ ਬੇਪਤੀਤੀ ਪਈ ਹੈ ਫਿਰ ਉਹ ਜਾਣ ਬੁੱਝ ਕੇ ਅਣ ਆਗਿਆਕਾਰ ਬਣ ਗਿਆ ਹੁਣ ਇੱਕ ਬੰਦੇ ਨੇ ਸਵਾਲ ਕੀਤਾ ਕਿ ਮੇਰੇ ਚਰਚ ਦੀਆਂ ਜੋ ਔਰਤਾਂ ਹਨ ਭੈਣਾਂ ਉਹ ਸਲਵਾਰ ਕਮੀਜ਼ ਤੋਂ ਇਲਾਵਾ ਹੋਰ ਕੋਈ ਪਹਿਰਾਵਾ ਪਾਉਣਾ ਨਹੀਂ ਚਾਹੁੰਦੀਆਂ ਦੇਖੋ ਨਬੀ ਕੀ ਕਹਿ ਰਿਹਾ ਫਿਰ ਉਹ ਜਾਣ ਬੁੱਝ ਕੇ ਅਣ ਆਗਿਆਕਾਰ ਬਣ ਗਿਆ ਅਤੇ ਜਦੋਂ ਤੁਸੀਂ ਚੰਗਾ ਕੰਮ ਕਰਨਾ ਜਾਣਦੇ ਹੋ ਅਤੇ ਤੁਸੀਂ ਇਹ ਨਹੀਂ ਕਰਦੇ ਤੁਸੀਂ ਪਾਪ ਕਰਦੇ ਹੋ ਜੇਕਰ ਤੁਸੀਂ ਜਾਣਦੇ ਹੋ ਕਿ ਕੀ ਸਹੀ ਹੈ ਅਤੇ ਤੁਸੀਂ ਇਹ ਨਹੀਂ ਕਰਦੇ ਦੇਖਿਆ ਫਿਰ ਉਹ ਜਾਣ ਬੁੱਝ ਕੇ ਅਣ ਆਗਿਆਕਾਰ ਬਣ ਗਿਆ ਵਚਨ ਦੇ ਪ੍ਰਮਾਣਿਤ ਕੀਤੇ ਜਾਣ ਤੋਂ ਬਾਅਦ ਫਿਰ ਵੀ ਉਹ ਅਲੱਗ ਕਰਨ ਵਾਲੀ ਰੇਖਾ ਨੂੰ ਪਾਰ ਕਰਦਾ ਹੈ ਫਿਰ ਉਸਨੂੰ ਅਦਨ ਵਿੱਚੋਂ ਬਾਹਰ ਕੱਢਿਆ ਗਿਆ ਜਦੋਂ ਉਸਨੇ ਉਸ ਰੇਖਾ ਨੂੰ ਪਾਰ ਕੀਤਾ ਇੱਕ ਰੇਖਾ ਹੈ ਜਿਸ ਹੱਦ ਤੱਕ ਤੁਸੀਂ ਜਾ ਸਕਦੇ ਹੋ ਅਤੇ ਜੇਕਰ ਤੁਸੀਂ ਉਸ ਰੇਖਾ ਤੋਂ ਥੋੜ੍ਹਾ ਅੱਗੇ ਜਾਓ ਰੇਖਾ ਤੋਂ ਅਗਲੇ ਪਾਸੇ ਤੁਸੀਂ ਬਾਹਰ ਹੋ ਜਾਂਦੇ ਹੋ ਤੁਸੀਂ ਉਹ ਜਾਣਦੇ ਹੋ ਕਿ ਤੁਸੀਂ ਨਹੀਂ ਜਾਣਦੇ ਇੱਕ ਰੇਖਾ ਹੈ ਲਾਈਨ ਜੇਕਰ ਤੁਸੀਂ ਇਸ ਦਾ ਵਿਸ਼ਵਾਸ ਨਹੀਂ ਕਰਦੇ ਤੁਸੀਂ ਇਬਰਾਨੀਆਂ 10:26 ਨੂੰ ਪੜ੍ਹੋ ਇਹੋ ਹੀ ਲਿਖਤ ਹੈ ਜਿਹਦੇ ਬਾਰੇ ਮੈਂ ਉੱਥੇ ਹਵਾਲਾ ਦੇ ਰਿਹਾ ਸੀ ਦੇਖਿਆ ਜੇ ਅਸੀਂ ਸੱਤ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ ਇਹ ਨਵਾਂ ਨੇਮ ਹੈ ਕਿ ਇਹ ਸਹੀ ਹੈ ਜੇਕਰ ਅਸੀਂ ਗਿਆਨ ਪ੍ਰਾਪਤ ਕਰਕੇ ਵੀ ਜਾਣ ਬੁੱਝ ਕੇ ਪਾਪ ਕਰੀ ਜਾਈਏ ਇਹ ਤੁਹਾਨੂੰ ਪ੍ਰਚਾਰ ਕੀਤਾ ਗਿਆ ਹੈ ਤੁਹਾਡੇ ਲਈ ਪੜ੍ਹਿਆ ਗਿਆ ਹੈ ਤੁਹਾਨੂੰ ਸਾਬਤ ਕਰਵਾਇਆ ਗਿਆ ਹੈ ਸੱਚਾਈ ਦੇ ਗਿਆਨ ਨੂੰ ਦੇਖਣ ਤੋਂ ਬਾਅਦ ਵੀ ਤੁਸੀਂ ਅੱਗੇ ਜਾਣਦੇ ਹੋ ਅਤੇ ਜਾਣ ਬੁੱਝ ਕੇ ਬੇਪ੍ਰਤੀਤੀ ਕਰਦੇ ਹੋ ਪਾਪ ਦੇ ਨਿਮਿਤ ਕੋਈ ਹੋਰ ਬਲੀਦਾਨ ਨਹੀਂ ਪਰ ਡਰਾਵਨੀ ਨਜ਼ਰ ਭਿਆਨਕ ਕ੍ਰੋਧ ਜੋ ਵਿਰੋਧੀ ਨੂੰ ਨਿਗਲ ਜਾਵੇਗਾ ਕੀ ਇਹ ਸਹੀ ਹੈ ਤੁਸੀਂ ਉਸ ਰੇਖਾ ਨੂੰ ਪਾਰ ਕਰ ਸਕਦੇ ਹੋ ਇਜ਼ਰਾਈਲ ਦੇ ਬੱਚਿਆਂ ਵਾਂਗ ਜਿਵੇਂ ਉਹਨਾਂ ਨੇ ਸਫ਼ਰ ਵਿੱਚ ਉਜਾੜ ਵਿੱਚ ਆ ਕੇ ਕੀਤਾ ਇਜ਼ਰਾਈਲ ਨੇ ਇਹੋ ਹੀ ਕੰਮ ਕੀਤਾ ਉਹਨਾਂ ਨੇ ਮੂਸਾ ਦੇ ਸੰਦੇਸ਼ ਨੂੰ ਸੁਣਨ ਤੋਂ ਬਾਅਦ ਅਤੇ ਇਸ ਨੂੰ ਪ੍ਰਮਾਣਿਤ ਕੀਤਾ ਹੋਇਆ ਦੇਖ ਕੇ ਝੂਠੇ ਨਬੀ ਨੂੰ ਸੁਣਿਆ ਜਿਸ ਨੇ ਕਿਹਾ ਉਹ ਹੁਣ ਦੇਖਿਆ ਬੱਚਿਓ ਅਸੀਂ ਬਰਾਬਰ ਹਾਂ ਆਪਸ ਵਿੱਚ ਇੱਕ ਦੂਜੇ ਨਾਲ ਵਿਆਹ ਕਰ ਲੈਣੇ ਚਾਹੀਦੇ ਹਨ ਅਤੇ ਸਾਨੂੰ ਇਹ ਕਰਨਾ ਚਾਹੀਦਾ ਹੈ ਅਤੇ ਮੂਸਾ ਨੇ ਉਹਨਾਂ ਨੂੰ ਅਲੱਗ ਦੱਸਿਆ ਸੀ ਅਤੇ ਇਸ ਪਰਮੇਸ਼ੁਰ ਦੁਆਰਾ ਪ੍ਰਮਾਣਿਤ ਕਰਦਾ ਦੇਖਿਆ ਸੀ ਕਿਉਂਕਿ ਬਲਿਆਮ ਮੂਸਾ ਨਾਲੋਂ ਜ਼ਿਆਦਾ ਨਿਰਦੇਸ਼ਕ ਆਦਮੀ ਲੱਗਦਾ ਸੀ ਦੇਖਿਆ ਉਹ ਇੱਕ ਮਹਾਨ ਕੌਮ ਦੇ ਵਿੱਚ ਆਇਆ ਸੀ ਜਿੱਥੇ ਮਹਾਨ ਲੋਕ ਸਨ ਅਤੇ ਸਾਰੇ ਸੰਸਥਾ ਵਿੱਚ ਇਕੱਠੇ ਸਨ ਮੁਆਬ ਦੀ ਧਰਤੀ ਮਹਾਨ ਸੈਨਾ ਅਤੇ ਵੱਡੀਆਂ ਵੱਡੀਆਂ ਚੀਜ਼ਾਂ ਜੋ ਕਿ ਲੋਕ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਕੋਲੋਂ ਡਰਦੇ ਸਨ ਅਤੇ ਇੱਥੇ ਹੇਠਾਂ ਇੱਕ ਨਬੀ ਆਉਂਦਾ ਹੈ ਇੱਕ ਨਬੀ ਮਸਾ ਕੀਤਾ ਹੋਇਆ ਝੂਠਾ ਮਸਾ ਕੀਤਾ ਹੋਇਆ ਦੇਖਿਆ ਇੱਕ ਮਸਾ ਕੀਤੇ ਹੋਏ ਦੇ ਕੋਲ ਹੇਠਾਂ ਆਉਂਦਾ ਹੈ ਦੇਖਿਆ ਕਿੰਨਾ ਨਜ਼ਦੀਕ ਅਤੇ ਲੋਕਾਂ ਨੂੰ ਸਿਖਾਇਆ ਅਤੇ ਉਹਨਾਂ ਵਿੱਚੋਂ ਬਹੁਤ ਸਾਰੇ ਉਹਦੇ ਪਿੱਛੇ ਚਲੇ ਗਏ ਤੁਸੀਂ ਉਹ ਕਦੇ ਨਾ ਭੁੱਲੋ ਦੇਖਿਆ ਉਹਨਾਂ ਚੀਜ਼ਾਂ ਦੇ ਪਿੱਛੇ ਗਏ ਜੋ ਵਚਨ ਨਹੀਂ ਸਨ ਸਾਬਤ ਕੀਤਾ ਹੋਇਆ ਪ੍ਰਮਾਣਿਤ ਵਚਨ ਅਨਕੋਟ ਦੇਖਿਆ ਨਬੀ ਨੇ ਕਿਸ ਤਰ੍ਹਾਂ ਇਹਨੂੰ ਐਕਸਪਲੇਨ ਕੀਤਾ ਕਿੱਦਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਹੋਰ ਨਬੀ ਸੀ ਮੂਸਾ ਤੋਂ ਇਲਾਵਾ ਪਰ ਝੂਠਾ ਨਬੀ ਸੀ ਅੱਜ ਬਹੁਤ ਸਾਰੇ ਝੂਠੇ ਨਬੀ ਉੱਠ ਖਲੋਤੇ ਹਨ ਝੂਠੇ ਮਸਾ ਕੀਤੇ ਹੋਏ ਲੋਕ ਜਿਹੜੇ ਲੋਕਾਂ ਨੂੰ ਵਰਗਲਾ ਕੇ ਸਾਡੇ ਸਮੇਂ ਦੇ ਮੂਸਾ
ਭਾਈ ਵਿਲੀਅਮ ਬ੍ਰੈਨਮ ਦੇ ਸੰਦੇਸ਼ਾਂ ਤੋਂ ਪਰੇ ਕਰ ਰਹੇ ਹਨ ਅਤੇ ਲੋਕ ਉਹਨਾਂ ਦੇ ਮਗਰ ਲੱਗ ਗਏ ਹਨ। ਇਹੋ ਹੀ ਪਿੱਛੇ ਹੋਇਆ, ਇਹੋ ਅੱਜ ਹੋ ਰਿਹਾ ਹੈ। ਨੰਬਰ ਪੰਜ, ਇੱਕ ਦੁਲਹਨ ਦਾ ਚੁਣਿਆ ਜਾਣਾ। ਹਵਾਲਾ, ਕੁਝ ਹਫ਼ਤੇ ਪਹਿਲਾਂ ਮੈਂ ਇੱਕ ਦਰਸ਼ਨ ਦੇ ਵਿੱਚ ਸੀ ਅਤੇ ਮੈਂ ਇੱਕ ਉੱਚੇ ਸਥਾਨ 'ਤੇ ਖੜ੍ਹਾ ਸੀ ਅਤੇ ਮੈਂ ਕਲੀਸੀਆ ਦਾ ਪੂਰਵ ਦਰਸ਼ਨ ਦੇਖਿਆ ਅਤੇ ਮੈਂ ਧਿਆਨ ਦਿੱਤਾ ਮੇਰੇ ਤੋਂ ਆ ਰਹੇ। ਮੈਂ ਜ਼ਿਆਦਾਤਰ ਇਸ ਤਰ੍ਹਾਂ ਖੜ੍ਹਾ ਸੀ ਪੱਛਮ ਵੱਲ ਮੂੰਹ ਕਰਕੇ ਅਤੇ ਇਸ ਰਸਤੇ ਤੋਂ ਆ ਰਿਹਾ ਸੀ ਇੱਕ ਸੁੰਦਰ ਔਰਤਾਂ ਦਾ ਝੁੰਡ, ਸੱਚਮੁੱਚ ਵਧੀਆ ਢੰਗ ਨਾਲ ਬਸਤਰ ਪਹਿਨੇ ਹੋਏ, ਲੰਬੇ ਵਾਲ ਪਿੱਛੇ ਚੰਗੀ ਤਰ੍ਹਾਂ ਸਵਾਰੇ ਹੋਏ, ਕਮੀਜ਼ ਦੀਆਂ ਬਾਹਾਂ ਅਤੇ ਸਕਰਟ ਸਾਫ਼ ਹੇਠਾਂ ਤੱਕ ਅਤੇ ਇੱਕ ਸੁਰ ਵਿੱਚ ਕਦਮ ਮਾਰ ਰਹੇ ਸਨ, ਜਿਵੇਂ ਮਸੀਹੀ ਸਿਪਾਹੀ ਅੱਗੇ ਵੱਲ ਕਦਮ ਵਧਾਓ, ਜਿਵੇਂ ਯੁੱਧ ਦੇ ਲਈ ਯਿਸੂ ਮਸੀਹ ਦੀ ਸਲੀਬ ਦੇ ਨਾਲ ਜੋ ਅੱਗੇ ਅੱਗੇ ਜਾ ਰਹੀ ਹੈ। ਅਤੇ ਜਿਵੇਂ ਹੀ ਉਹ ਲਾਗੋਂ ਦੀ ਲੰਘੇ ਮੈਂ ਖੜ੍ਹਾ ਰਿਹਾ ਅਤੇ ਉੱਥੇ ਕੋਈ ਚੀਜ਼ ਸੀ, ਕੋਈ ਆਤਮਾ ਪਰਮੇਸ਼ੁਰ ਸੀ ਅਤੇ ਉਹ ਬੋਲਿਆ ਉਹ ਦੁਲਹਨ ਹੈ। ਅਤੇ ਮੈਂ ਦੇਖਿਆ ਅਤੇ ਮੇਰਾ ਦਿਲ ਖੁਸ਼ ਸੀ ਅਤੇ ਉਹ ਇਸ ਦੁਆਲੇ ਇਸ ਰਾਹ 'ਤੇ ਚਲੀ ਗਈ, ਮੇਰੇ ਪਿੱਛੇ ਚਲੀ ਗਈ। ਥੋੜ੍ਹੇ ਚਿਰ ਬਾਅਦ ਜਦੋਂ ਉਹ ਵਾਪਸ ਇਸ ਪਾਸੇ ਆਈ, ਇਸਨੇ ਕਿਹਾ ਹੁਣ ਆਧੁਨਿਕ ਕਲੀਸੀਆ ਪੂਰਵ ਦਰਸ਼ਨ ਵਿੱਚ ਆਵੇਗੀ ਅਤੇ ਇੱਥੇ ਏਸ਼ੀਅਨ ਕਲੀਸੀਆ ਉੱਪਰ ਆਉਂਦੀ ਹੈ। ਮੈਂ ਕਦੇ ਵੀ ਇਹੋ ਜਿਹਾ ਗੰਦਾ ਝੁੰਡ ਨਹੀਂ ਵੇਖਿਆ। ਇੱਥੇ ਹੁਣ ਅਲੱਗ ਅਲੱਗ ਕੌਮਾਂ ਦੀਆਂ ਕਲੀਸੀਆਵਾਂ ਉੱਪਰ ਆਉਂਦੀਆਂ ਹਨ। ਹੁਣ ਧਿਆਨ ਦਿਓ, ਇਸ ਕੋਟ ਨੂੰ ਧਿਆਨ ਨਾਲ ਸੁਣੋ। ਇੱਥੇ ਅਲੱਗ ਅਲੱਗ ਕੌਮਾਂ ਦੀਆਂ ਕਲੀਸੀਆਵਾਂ ਉੱਪਰ ਆਉਂਦੀਆਂ ਹਨ ਅਤੇ ਅਗਰ ਤੁਸੀਂ ਇਸ ਸੰਦੇਸ਼ ਨੂੰ ਘਰ ਜਾ ਪੜੂੰਗੇ ਤੁਹਾਨੂੰ ਪਤਾ ਚੱਲੇਗਾ ਕਿਸ ਤਰ੍ਹਾਂ ਭਾਈ ਅਬਰਾਹਮ ਨੇ ਇਸ ਪੂਰਦਰਸ਼ ਨੂੰ ਵੇਖਿਆ। ਪਹਿਲਾਂ ਬ੍ਰਾਈਡ ਆਉਂਦੀ ਹੈ, ਉਸ ਤੋਂ ਬਾਅਦ ਅਲੱਗ ਅਲੱਗ ਦੇਸ਼ਾਂ ਦੀਆਂ ਜੋ ਦੁਲਹਨ ਹਨ ਉਹ ਆਉਂਦੀਆਂ ਹਨ। ਏਸ਼ੀਅਨ ਚਰਚ ਬਾਰੇ ਉਹਨੇ ਆਖਿਆ ਕਿ ਇੱਦਾਂ ਦਾ ਗੰਦਾ ਝੁੰਡ ਫਿਲਥ ਮੈਂ ਕਦੇ ਨਹੀਂ ਵੇਖਿਆ। ਉਹ ਭਿਆਨਕ ਵਿਖਾਈ ਦਿੰਦੀਆਂ ਸਨ। ਉਸ ਤੋਂ ਬਾਅਦ ਉਹਨੇ ਅਮੈਰੀਕਨ ਝੁੰਡ ਨੂੰ ਵੇਖਿਆ ਅਤੇ ਨਵੀਂ ਨੇ ਆਖਿਆ ਕਿ ਮੈਂ ਬਸ ਫੇਂਟ ਹੋ ਗਿਆ। ਉਹਨੇ ਪ੍ਰਭੂ ਨੇ ਆਖਿਆ, ਪ੍ਰਭੂ ਕੀ ਇਹੋ ਹੈ ਜੋ ਮੈਂ ਆਪਣੀ ਮਿਨਿਸਟਰੀ 'ਚ ਪੈਦਾ ਕੀਤਾ, ਨੰਗੀਆਂ ਔਰਤਾਂ ਦਾ ਝੁੰਡ। ਉਸ ਤੋਂ ਬਾਅਦ ਉਹਨੇ ਹੋਰ ਝੁੰਡ ਵੇਖੇ। ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਦ ਦੁਬਾਰਾ ਫਿਰ ਇੱਕ ਆਵਾਜ਼ ਆਉਂਦੀ ਹੈ, ਹੁਣ ਦੁਬਾਰਾ ਫਿਰ ਦੁਲਹਨ ਆਵੇਗੀ। ਤਦ ਫਿਰ ਨਬੀ ਨੇ ਫਿਰ ਦੁਬਾਰਾ ਔਰਤਾਂ ਨੂੰ ਵੇਖਿਆ, ਸੁੰਦਰ ਔਰਤਾਂ ਨੂੰ ਜਿਨ੍ਹਾਂ ਨੇ ਕ੍ਰਿਸ਼ਚਨ ਡਰੈਸ ਪਾਈ ਹੋਈ ਸੀ, ਅਤੇ ਨਬੀ ਨੇ ਉੱਥੇ ਕਿ ਆਖਿਆ ਇਸੇ ਮੈਸੇਜ ਦੇ ਇਸ ਕੋਟੇਸ਼ਨ ਤੋਂ ਬਾਅਦ ਵੱਲ ਲਾਈਨਾਂ ਜੋ ਹਨ ਘਰ ਜਾ ਪੜ੍ਹਿਓ, ਜਿਹਨੂੰ ਇਹ ਲੋਕ ਆਪਣੇ ਮਤਲਬ ਲਈ ਤੋੜਦੇ ਅਤੇ ਮਰੋੜਦੇ ਹਨ। ਜਿੱਥੇ ਨਬੀ ਨੇ ਆਖਿਆ ਕਿ ਮੈਂ ਉਹਨਾਂ ਔਰਤਾਂ ਨੂੰ ਉਹਨਾਂ ਦੇ ਨੈਸ਼ਨਲ ਗਾਰਬ ਵਿੱਚ ਵੇਖਿਆ। ਨੈਸ਼ਨਲ ਗਾਰਬ ਦਾ ਮਤਲਬ ਕੌਮੀ ਪਹਿਰਾਵੇ ਦੇ ਵਿੱਚ। ਅਤੇ ਅੱਗੇ ਉਹਨੇ ਆਖਿਆ ਜਿਵੇਂ ਸਵਿਟਜ਼ਰਲੈਂਡ ਜਾਂ ਜਰਮਨੀ। ਹੁਣ ਸਵਿਟਜ਼ਰਲੈਂਡ ਦੇ ਵਿੱਚ ਅਤੇ ਜਰਮਨੀ ਦੇ ਵਿੱਚ ਔਰਤਾਂ, ਕ੍ਰਿਸ਼ਚਨ ਔਰਤਾਂ ਕਿੱਦਾਂ ਡਰੈਸ ਪਾਉਂਦੀਆਂ ਹਨ? ਕ੍ਰਿਸ਼ਚਨ ਡਰੈਸ ਪਾਉਂਦੀਆਂ ਹਨ। ਪਰ ਇਹ ਲੋਕ ਕਹਿ ਰਹੇ ਹਨ ਕਿ ਨਬੀ ਨੇ ਆਖਿਆ ਹੈ ਕਿ ਉਸ ਝੁੰਡ ਦੇ ਵਿੱਚ ਸਾਰੀਆਂ ਕੌਮਾਂ ਦੀਆਂ ਔਰਤਾਂ ਨੇ ਆਪੋ ਆਪਣੇ ਦੇਸ਼ ਦਾ ਪਹਿਰਾਵਾ ਪਾਇਆ ਹੋਇਆ ਸੀ। ਅਤੇ ਮੇਰਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਦੋਂ ਨਬੀ ਨੇ ਪੂਰਵ ਦਰਸ਼ਨ ਵੇਖਿਆ, ਉਸ ਸਮੇਂ ਇੰਡੀਆ ਦਾ, ਹਿੰਦੁਸਤਾਨ ਦਾ ਕੌਮੀ ਪਹਿਰਾਵਾ ਕੀ ਸੀ ਅਤੇ ਉਸ ਹਿੰਦੁਸਤਾਨੀ ਔਰਤ ਨੇ ਕਿਹੜਾ ਪਹਿਰਾਵਾ ਪਾਇਆ ਹੋਇਆ ਸੀ? ਉਹਨੇ ਉਹ ਪਹਿਰਾਵਾ ਪਾਇਆ ਸੀ ਜਿਹੜਾ ਭਾਈ ਬ੍ਰਹਮ ਦੀ ਮਾਂ ਪਾਇਆ ਕਰਦੀ ਸੀ। ਹੁਣ ਜੇਕਰ ਨਬੀ ਨੇ ਅੱਗੇ ਆਖਿਆ ਕਿ ਏਸ਼ੀਅਨ ਜਿਹੜਾ ਝੁੰਡ ਹੈ ਇਹ ਸਭ ਤੋਂ ਗੰਦਾ ਝੁੰਡ ਹੈ ਜੋ ਮੈਂ ਕਦੇ ਵੇਖਿਆ, ਫਿਲ ਜੇਕਰ ਹੁਣ ਉਸ ਝੁੰਡ ਦੇ ਵਿੱਚ ਦੇਖੋ, ਤੁਸੀਂ ਧਿਆਨ ਦਿਓ, ਇਹ ਇੱਕ ਪੂਰਵ ਦਰਸ਼ਨ ਹੈ ਜੋ ਨਬੀ ਨੂੰ ਵਿਖਾਇਆ ਗਿਆ ਬ੍ਰਾਈਡ ਦਾ। ਨਬੀ ਨੇ ਉਹਦੇ ਵਿੱਚ ਕਿਸੇ ਵੀ ਔਰਤ ਨੂੰ ਪੰਜਾਬੀ ਸੂਟ ਵਿੱਚ ਨਹੀਂ ਵੇਖਿਆ, ਸਾੜੀ ਵਿੱਚ ਨਹੀਂ ਦੇਖਿਆ, ਸਗੋਂ ਨਬੀ ਨੇ ਕੀ ਆਖਿਆ? ਨਬੀ ਨੇ ਆਖਿਆ ਕਿ ਇੱਕ ਸੁੰਦਰ ਔਰਤਾਂ ਦਾ ਝੁੰਡ, ਸੱਚਮੁੱਚ ਵਧੀਆ ਢੰਗ ਨਾਲ ਬਸਤਰ ਪਹਿਨੇ ਹੋਏ, ਲੰਮੇ ਵਾਲ ਪਿੱਛੇ ਚੰਗੀ ਤਰ੍ਹਾਂ ਸਵਾਰੇ ਹੋਏ, ਕਮੀਜ਼ ਦੀਆਂ ਬਾਹਾਂ ਅਤੇ ਸਕਰਟ ਸਾਫ਼ ਹੇਠਾਂ ਤੱਕ, ਉਹਨੇ ਸਕਰਟਾਂ ਵਿੱਚ ਦੇਖਿਆ। ਪਰ ਇਹ ਲੋਕ ਆਪਣੇ ਆਪਣੀ ਬੇਪਰਤੀਤ ਨੂੰ ਛੁਪਾਉਣ ਦੇ ਲਈ ਇਸ ਕੋਟੇਸ਼ਨ ਦਾ ਜੋ ਕਿ ਆਖਿਆ ਗਿਆ ਉਹਦਾ ਗਲਤ ਅਨੁਵਾਦ ਕਰਦੇ ਹਨ, ਤੋੜਦੇ ਮਰੋੜਦੇ ਹਨ। ਪਰ ਉਹ ਸਾਬਤ ਹੀ ਕਰ ਸਕਦੇ ਕਿ ਨਬੀ ਨੇ ਕਿੱਥੇ ਆਖਿਆ ਕਿ ਇਹ ਪੰਜਾਬੀ ਸੂਟ ਇਹ ਮਸੀਹੀ ਪਹਿਰਾਵਾ ਹੈ ਅਤੇ ਇਹ ਓਕੇ ਹੈ ਅਗਰ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ। ਨੰਬਰ ਸੱਤ,
ਕੀ ਉਹ ਅਜੀਬ ਨਹੀਂ ਹੋਵੇਗਾ? ਓਕੇ, ਇਸ ਤੋਂ ਪਹਿਲਾਂ ਮੈਂ ਇੱਕ ਹੋਰ ਹਵਾਲਾ ਪੜ੍ਹਦਾ ਹਾਂ, ਨੇਚਾ ਬਨਾਮ ਗਿਆਨ 1962 ਸਨ। ਦਾਦੀ ਮਾਂ ਵੱਲ ਵੇਖੋ, ਲੰਬੇ ਸਕਰਟ ਦੇ ਨਾਲ, ਵਾਲਾਂ ਦੀਆਂ ਲਟਾਂ ਉਸਦੇ ਪਿੱਛੇ ਲਮਕਦੀਆਂ ਹੋਈਆਂ, ਦੇਖਣ ਦੇ ਲਈ ਉਹ ਬਹੁਤ ਜ਼ਿਆਦਾ ਆਕਰਸ਼ਕ ਨਹੀਂ ਹੈ। ਅੱਜ ਦੀ ਇੱਕ ਆਧੁਨਿਕ ਵੱਲ ਵੇਖੋ, ਮਾਡਰਨ, ਇੱਕ ਛੋਟਾ ਪਤਲਾ ਜਿਹਾ ਲਿਬਾਸ ਜੋ ਹਰ ਪ੍ਰਕਾਰ ਉਹ ਬਿਨਾਂ ਪਾਪ ਕਰਨ ਤੋਂ ਹਿੱਲ ਨਹੀਂ ਸਕਦੀ, ਚੱਲ ਰਹੀ ਆਪਣੇ ਸਾਰੇ ਰੰਗ ਰੋਗਾਂ ਦੇ ਨਾਲ ਅਤੇ ਸਾਰੇ ਹਾਰ ਸ਼ਿੰਗਾਰ ਨਾਲ ਜੋ ਮੈਕਸ ਫੈਕਟਰ ਉਸ 'ਤੇ ਜਿੱਥੋਂ ਤੱਕ ਹੋ ਸਕੇ ਪਾ ਸਕਦਾ ਹੈ। ਉਸ ਦੇ ਨਾਲ ਹੇਠਾਂ ਗਲੀ ਵਿੱਚ ਇਸ਼ਾਰੇ ਕਰਦੀ ਹੋਈ ਕਿਸੇ ਛੋਟੀ ਕੁੜੀ ਵਾਂਗ ਆਪਣੇ ਵਾਲਾਂ ਨੂੰ ਇਸ ਤਰ੍ਹਾਂ ਬਣਾ ਕੇ, ਆਪਣੇ ਗੋਡਿਆਂ ਤੋਂ ਉੱਪਰ ਇੱਥੋਂ ਤੱਕ ਇੱਕ ਛੋਟੀ ਜਿਹੀ ਸਕਰਟ ਪਾ ਕੇ, ਜੇਕਰ ਉਹ ਕਦੇ ਕੋਈ ਪਾਉਂਦੀ ਹੈ। ਪਰ ਤੁਸੀਂ ਉਸਦੇ ਵੱਲ ਵੇਖਦੇ ਹੋ, ਉਹ ਸੁੰਦਰ ਹੈ, ਸ਼ੈਤਾਨ ਜਾਣਦਾ ਹੈ ਕਿ ਕਿਸ ਤਰ੍ਹਾਂ ਇਹਨੂੰ ਕਰਨਾ ਹੈ। ਉਹ ਸੁੰਦਰਤਾ ਦਾ ਮਾਲਕ ਹੈ, ਉਸ ਕਿਸਮ ਦੀ ਸੁੰਦਰਤਾ ਜਿਸ ਦਾ ਨਤੀਜਾ ਪਾਪ ਹੈ। ਨੰਬਰ 7, ਗਿਲਿਆਦ ਦਾ ਮਰਹਮ 1961 ਸਨ। ਗਿਲਿਆਦ ਦਾ ਮਰਹਮ ਮਤਲਬ ਇੱਕ ਸਕੂਨ ਦੇਣ ਵਾਲਾ, ਇੱਕ ਤਰਵਾਸ ਦੇਣ ਵਾਲਾ, ਇੱਕ ਮਰਹਮ, ਉਹਨੂੰ ਇਹ ਆਖਦੇ ਹਨ। ਕੀ ਉਹ ਅਜੀਬ ਨਹੀਂ ਹੋਵੇਗਾ? ਬਜ਼ੁਰਗ ਲੋਕਾਂ ਬਾਰੇ ਸੋਚੋ ਅਤੇ ਉਹ ਦਰਸ਼ਨ, ਜਦੋਂ ਮੈਂ ਉੱਥੇ ਸੀ, ਮੈਂ ਉਸ ਔਰਤ ਨੂੰ ਦੇਖਿਆ, ਔਰਤਾਂ ਵਿੱਚੋਂ ਸਭ ਤੋਂ ਵੱਧ ਸੁੰਦਰ ਸੀ ਜੋ ਮੈਂ ਕਦੇ ਦੇਖੀਆਂ ਸਨ। ਉਹਨਾਂ ਦੀ ਕਮਰ ਤੱਕ ਲੰਬੇ ਵਾਲ ਅਤੇ ਉਹਨਾਂ ਲੰਬੇ ਸਕਰਟ ਪਾਏ ਹੋਏ ਸਨ। ਉੱਪਰ ਭੱਜੀ ਆਈਆਂ ਅਤੇ ਮੈਨੂੰ ਭਰਾ ਆਖਦੇ ਹੋਏ ਆਪਣੀਆਂ ਬਾਹਾਂ ਮੇਰੇ ਦੁਆਲੇ ਪਾ ਲਈਆਂ ਸਨ, ਅਤੇ ਮੈਂ ਆਦਮੀਆਂ ਨੂੰ ਵੇਖਿਆ ਅਤੇ ਉਹਨਾਂ ਦੇ ਦੰਦ ਮੋਤੀਆਂ ਦੀ ਤਰ੍ਹਾਂ ਚਿੱਟੇ ਸਨ, ਉਹਨਾਂ ਦੀਆਂ ਅੱਖਾਂ ਚਮਕ ਰਹੀਆਂ ਸਨ। ਉੱਪਰ ਨੂੰ ਭੱਜੀ ਆਏ ਅਤੇ ਮੈਨੂੰ ਭਰਾ ਆਖਦੇ ਹੋਏ ਆਪਣੀਆਂ ਬਾਹਾਂ ਮੇਰੇ ਦੁਆਲੇ ਪਾ ਲਈਆਂ। ਉਹ ਸਾਰੇ ਨੌਜਵਾਨ ਸਨ। ਮੈਂ ਇਸ ਨੂੰ ਸਮਝ ਨਾ ਸਕਿਆ ਅਤੇ ਉਸਨੇ ਕਿਹਾ, ਤੁਸੀਂ ਉਸ ਔਰਤ ਨੂੰ ਵੇਖਦੇ ਹੋ ਜਿਸਨੇ ਆਪਣੀਆਂ ਬਾਹਾਂ ਤੇਰੇ ਦੁਆਲੇ ਹੁਣੇ ਹੀ ਪਾਈਆਂ ਸਨ? ਹਾਂਜੀ, ਉਸਨੇ ਕਿਹਾ, ਜਦੋਂ ਤੂੰ ਉਸ ਨੂੰ ਮਸੀਹ ਦੇ ਕੋਲ ਲੈ ਕੇ ਗਿਆ ਸੀ, ਉਸ ਸਮੇਂ ਉਸਦੀ ਉਮਰ 90 ਸਾਲ ਤੋਂ ਉੱਪਰ ਸੀ। ਉਹ ਤੁਹਾਨੂੰ ਕਿਉਂ ਆਪਣਾ ਪਿਆਰਾ ਭਾਈ ਕਹਿ ਕੇ ਬੁਲਾਏਗੀ? ਇਹ ਮੈਨੂੰ ਮਜਬੂਰ ਕਰਦਾ ਹੈ। ਤੁਸੀਂ ਦੇਖੋ ਕਿਉਂ ਮੈਂ ਕੱਟਦਾ ਅਤੇ ਖਿੱਚਦਾ ਹਾਂ। ਦੋਸਤੋ, ਆਓ ਅਸੀਂ ਚੱਲੀਏ। ਨੰਬਰ 8, ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ। ਇਹ ਸੰਦੇਸ਼ ਹੈ ਲਿਪਾਲਕਪਨ 1960 ਸਨ। ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਕੀ ਰੰਗ ਹੈ, ਕੀ ਜਾਤ ਹੈ, ਕਿਹੜੀ ਕੌਮ ਹੈ, ਉਹ ਕੀ ਹਨ। ਜਦੋਂ ਉਹ ਉੱਥੇ ਜਾਂਦੇ ਹਨ, ਉਹ ਸਭ ਇੱਕ ਹਨ। ਉਹਨਾਂ ਨੇ ਪੁਰਾਣੀਆਂ ਸਰਹੱਦੀ ਰੇਖਾਵਾਂ ਪਾਰ ਕਰ ਲਈਆਂ ਹਨ। ਮੈਂ ਉਹਨਾਂ ਔਰਤਾਂ ਨੂੰ ਵੇਖ ਸਕਦਾ ਹਾਂ, ਬਹੁਤ ਜ਼ਿਆਦਾ ਸੁੰਦਰ ਮੈਂ ਕਦੇ ਨਹੀਂ ਦੇਖੀਆਂ। ਉਹਨਾਂ ਦੀ ਕਮਰ ਤੱਕ ਲੰਬੇ ਵਾਲ, ਹੇਠਾਂ ਤੱਕ ਲੰਬੇ ਸਕਰਟ, ਉਹ ਨੰਗੇ ਪੈਰੀ ਸਨ। ਅਤੇ ਮੈਂ ਉਹਨਾਂ ਆਦਮੀਆਂ ਨੂੰ ਵੇਖਿਆ, ਉਹਨਾਂ ਦੀ ਧੌਣ ਦੇ ਦੁਆਲੇ ਲੰਬੇ ਖੁਰਦਰੇ ਵਾਲ, ਲਾਲ ਸਿਰ, ਕਾਲੇ ਸਿਰ ਅਤੇ ਸਾਰੇ ਵੱਖਰੇ ਵੱਖਰੇ ਰੰਗ, ਅਤੇ ਉਹ ਆਪਣੀਆਂ ਬਾਹਾਂ ਮੇਰੇ ਦੁਆਲੇ ਪਾ ਰਹੇ ਸਨ। ਮੈਂ ਉਹਨਾਂ ਨੂੰ ਮਹਿਸੂਸ ਕਰ ਸਕਦਾ ਸੀ, ਮੈਂ ਉਹਨਾਂ ਦੇ ਹੱਥਾਂ ਨੂੰ ਮਹਿਸੂਸ ਕੀਤਾ। ਪਰਮੇਸ਼ੁਰ ਮੇਰਾ ਨਿਆਈ ਹੈ, ਅਤੇ ਖੁੱਲ੍ਹੀ ਹੋਈ ਪਵਿੱਤਰ ਪੋਥੀ, ਮੈਂ ਉਹਨਾਂ ਨੂੰ ਉਸੇ ਹੀ ਤਰ੍ਹਾਂ ਮਹਿਸੂਸ ਕਰ ਸਕਦਾ ਸੀ ਜਿਵੇਂ ਮੈਂ ਆਪਣੇ ਹੱਥਾਂ ਨੂੰ ਆਪਣੇ ਮੂੰਹ 'ਤੇ ਮਹਿਸੂਸ ਕਰਦਾ ਹਾਂ। ਔਰ ਇਹ ਰਿਐਲਿਟੀ ਸੀ। 9, ਨੇਚਾ ਦੇ ਦੁਆਰਾ ਮੂਸਾ 1958 ਸਨ। ਜਦੋਂ ਮੈਂ ਇੱਕ ਔਰਤ ਨੂੰ ਹੇਠਾਂ ਗਲੀ ਵਿੱਚ ਆਉਂਦਾ ਵੇਖਦਾ ਹਾਂ, ਇੱਕ ਲੰਬਾ ਸਕਰਟ ਪਾਏ ਹੋਏ ਅਤੇ ਉਸਦੇ ਵਾਲ ਸਾਫ਼ ਸੁਥਰੇ, ਪਿੱਛੇ ਚੰਗੀ ਤਰ੍ਹਾਂ ਸਵਾਰੇ ਹੋਏ ਅਤੇ ਇੱਕ ਸੁਸ਼ੀਲ ਦਿਖਾਈ ਦੇਣ ਵਾਲਾ ਪਹਿਰਾਵਾ ਪਾਇਆ ਹੋਇਆ, ਅਤੇ ਮੈਂ ਇੱਕ ਹੋਰ ਨੌਜਵਾਨ ਔਰਤ ਨੂੰ ਵੇਖਿਆ, ਹੋ ਸਕਦਾ ਹੈ ਉਸਦੀ ਉਮਰ ਦੀ, ਇੱਕ ਛੋਟੀ ਜਿਹੀ ਨਿੱਕਰ ਪਾਈ ਹੋਈ, ਹੋ ਸਕਦਾ ਹੈ ਦੇਖਣ ਵਿੱਚ ਉਹ ਉਸ ਲੰਬੇ ਵਾਲਾਂ ਵਾਲੀ ਔਰਤ ਨਾਲੋਂ 2 ਵਾਰ ਵੱਧ ਸੁੰਦਰ ਦਿਖਾਈ ਦਿੰਦੀ ਹੋਵੇ ਸੰਸਾਰ ਦੀ ਦੇਖਣੀ ਦੇ ਅਨੁਸਾਰ, ਪਰ ਮੈਂ ਉਸ ਲੜਕੀ ਦਾ ਪਾਸਾ ਲਵਾਂਗਾ ਜਿਹਨੇ ਇੱਕ ਮਸੀਹੀ ਦੀ ਤਰ੍ਹਾਂ ਵਸਤਰ ਪਹਿਨੇ ਹੋਏ ਹਨ। ਅਤੇ ਭਾਈ ਬ੍ਰਹਮ, ਅਸੀਂ ਵੀ ਤੇਰੇ ਵਾਂਗ ਉਹਨਾਂ ਭੈਣਾਂ ਦੀ ਸਾਈਡ ਲਵਾਂਗੇ ਜਿਨ੍ਹਾਂ ਨੇ ਮਸੀਹੀ ਦੀ ਤਰ੍ਹਾਂ ਵਸਤਰ ਪਹਿਨੇ ਹੋਏ ਹਨ। ਅਤੇ ਜੇਕਰ ਤੇਰੇ ਸੰਦੇਸ਼ ਨੂੰ ਮੰਨਣ ਦਾ ਦਾਅਵਾ ਕਰਨ ਵਾਲੇ ਲੋਕ ਉਸ ਕ੍ਰਿਸਚਨ ਡਰੈਸ ਦੇ ਉੱਪਰ ਹੱਸਦੇ ਆ, ਉਹਨਾਂ ਦਾ ਮਜ਼ਾਕ ਉਡਾਉਂਦੇ ਆ, ਉਹਨਾਂ ਨੂੰ ਉਡਾਣ ਦਿਓ, ਪਰ ਅਸੀਂ ਤੇਰੇ ਸੰਦੇਸ਼ ਨੂੰ ਮੰਨਾਂਗੇ ਅਤੇ ਲਾਗੂ ਕਰਾਂਗੇ। ਇਹ ਮੈਂ ਭਾਈ ਬ੍ਰਹਮ ਨੂੰ ਕਹਿ ਰਿਹਾ ਸੀ ਜੋ ਸਵਰਗ ਵਿੱਚ ਹੈ, ਅਤੇ ਸਾਡੀਆਂ ਆਵਾਜ਼ਾਂ ਜ਼ਰੂਰ ਸਵਰਗ ਤੱਕ ਪਹੁੰਚਦੀਆਂ। ਨਬੀ ਨੇ ਆਖਿਆ ਕਿ ਤੁਹਾਡੇ ਵਿਚਾਰ ਸਵਰਗ 'ਚ ਉੱਚੀ ਦੇ ਕੇ ਬੋਲਦੇ ਹਨ, ਸਾਡੇ ਵਿਚਾਰ ਵੀ ਉੱਚੀ ਦੇ ਕੇ ਬੋਲਦੇ ਹਨ, ਅਤੇ ਸਾਡੀਆਂ ਆਵਾਜ਼ਾਂ ਤੋਂ ਕਿਤੇ ਉੱਚੀ ਵੱਧ ਬੋਲਣਗੀਆਂ। ਸਾਰਾ ਸਵਰਗ ਸਾਡੀ ਸਾਈਡ 'ਤੇ ਖੜ੍ਹਾ ਹੈ, ਸਾਰਾ ਸਵਰਗ, ਸਵਰਗ ਦੇ ਸਾਰੇ ਸੰਤ, ਸਵਰਗ ਦਾ ਪਰਮੇਸ਼ੁਰ ਸਾਡੇ ਸਾਈਡ 'ਤੇ ਖੜ੍ਹਾ ਹੈ। ਭਾਵੇਂ ਉਹ ਉਸ 'ਤੇ ਹੱਸਦੇ ਹਨ ਅਤੇ ਉਸ ਨੂੰ ਇੱਕ ਹੱਠ ਧਰਮੀ ਕਹਿ ਕੇ ਪੁਕਾਰਦੇ ਹਨ,
फिर भी मैं उहदा पासा लवांगा। नैन नक्शां विच हो सकता है वह दूजी कुड़ी जिन्नी सुंदर ना होवे, पर वह कोई चीज़ देख रही है, विश्वास द्वारा वह उसनू वेखती है जो विखाई नहीं दिंदा, जो उसके जीवन की अगवाई कर रहा है। अनकूट साडियां पैणा विश्वास द्वारा उहनू वेखणियां हन जो विखाई नहीं दिंदा, पर जो उहनां दी अगवाई कर रहा है। नंबर 10, परमेश्वर अपनियां विशेषतावां विच अपनी पहचान करवाउंदा है। 1964 साल दा संदेश। इत्थे बहुत चिर पहला नहीं, मैं अपनी पत्नी दे नाल जा रहा सी, जदों असीं अजे कुछ कु साल पहला इंडियाना विच रहिंदे सी। सुपर मार्केट दी गल है, मैं अजे घर आया ही सी, असीं भोजन लैण दे लई जाणा सी अते मेरे राह विच सड़क ते असीं इक गर्मी दा मौसम सी, हो सकदा है तुसीं इस दा विश्वास ना करो, पर असीं एक औरत नूं एक पहरावा पहने हुए वेख्या अते इह इन्ना अजीब सी कि इसने मैनूं झटका मारिया। मैं कहा उधर देखो, वह अजीब लगता है, उस औरत ने एक पहरावा पाया होया है, उन्हां विच्चों बाकियां ने कपड़े पाए हुए सन जो एक औरत नूं औरत नहीं बनाउंदे। अते उह बोली, मैं कहा ठीक है, ये बस अमरीकन आत्मा है, देखिया अमरीका दा आत्मा। हुण अमरीका दा आत्मा इस नूं एक मसीही कौम होना चाहिए सी, पर इस कौम की आत्मा मसीही नहीं है। भावें एक मसीही कौम अखवाउंदी है, पर यह विशेषताइयां विच इस तों लखां मील दूर है। इसलिए ये औरत, मैं कहा, वह बोली ठीक है कि असी अमरीकन नहीं हाँ। मैं कहा नहीं, असी इत्थे रहिंदे हाँ, ये साडा देश है, असी इत्थे इस विच ठहरदे हाँ, असी इसनूं प्यार करदे हाँ, ये संसार की सब तों वधिया कौम है, पर फिर भी असी अमरीकन नहीं हाँ, असी भावें पंजाब विच रहिंदे हाँ, ये वधिया सूरबीर योधियां की धरती है, दलेर लोगों की धरती है, पर असी पंजाबी नहीं हाँ। नबी कह रहा है फिर भी असी अमरीकन नहीं हाँ। मैं कहा असी उपर तो पैदा हुए हाँ, पवित्र आत्मा हेठा आउंदा है, अते असी उस राज दे नाल संबंधित हाँ जो इस संसार का नहीं है। मैं कहा इहो ही कारण है कि साडियां पैणा सही ढंग के कपड़े पाउंदियां हन अते अपने वाल लंबे रखदी हन, मेकअप नहीं करदियां। देखिया उन्हां दियां विशेषतावां उन्हां दी प्रभु दे लई जो उपर तो है पहचान करवाउंदियां हन। साडियां पैणा भी सेम उसे कैटेगरी विच हन। ग्यारह, संसार पिछे डिग रहा है। 1963 साल। मैं कहा नहीं नहीं श्रीमान जी, मैं कहा मैं जर्मनी जाता हाँ, मैं एक जर्मन आत्मा वेखता हाँ, एक कौमी आत्मा। मैं स्वीडन जाता हाँ, मैं एक स्वीडियन स्पिरिट पाँदा हाँ। मैं भारत जाता हाँ, मैं एक कौमी आत्मा पाँदा हाँ। कौमी आत्मा ध्यान दौ, तुसी अमरीका आते हो, तुसी एक रिक्की नूं पाते हो, रिक्की मीनस चूहा। लोग अपने बच्चे नाम इदां दे रखते हैं, रिक्की रकेटा वगैरह वगैरह, हैरी हैरी मतलब ट्रबल मुसीबत। उस किस्म दा आत्मा ये सब जाणो, जदों वह होरना देशों विच आउंदे हन उन्हां वल ध्यान दिओ, इत्थों तक कि यह सोच के तुसी कि एक अमरीकन हो, ये तुहानूं बीमार कर दिंदा है जिस तरीके नाल वह वर्ताव करते हैं। इसे ही गल है, ये सब तो भद्दे काम करन वाले लोग हैं, सब तो ज़्यादा बेशर्म आजाद पढ़े लिखे मूर्ख। इसे ही गल है, अते सारा संसार इस बारे जानता है। ये कोई अनोखी गल नहीं है कि असी अपने डालरां दे नाल दोस्ती खरीदने की कोशिश कर रहे हाँ। तुसी दोस्ती ना खरीदो। हुण इत्थे एक है, साडी कौम जड़ां तक गल सड़ चुकी है। इसे ही गल है, इस दे लई कोई आस नहीं है, ये सब खत्म हो चुकी है। सिर्फ एक ही चीज़ है जिहदे लई देखना है, प्रभु दा आउणा। ठीक है, वह बोली ठीक है कि असी अमरीकन नहीं हाँ। मैं कहा नहीं, असी इत्थे रहिंदे हाँ, असी इत्थे रहिंदे हाँ, ये नहीं है। मैं कहा क्यों? मैं कहा तुसी उन्हां लोकां नूं वेखो जो अमरीकन हन, उन्हां दे कोल अमरीकन आत्मा है, वह हॉलीवुड की तरह काम करते हैं, जो अमरीका दे शासन करता है, उसके कपड़े पहनने विच, उसके फैशन, उसकी देवी अते इस तरह होर सब कुछ ये बिल्कुल इस तरह ही करते हैं। मैं कहा वह अमरीकन हन ते असी उपर तो हाँ। साडी कलीसिया विच औरतां इस तरह नहीं करदियां, अनकोट, ते ना ही साडी कलीसिया च औरतां इस तरह करदियां हन, ना वह रंग रोगन लगाउंदियां हन, ते ना वह घिनौने कपड़े पाउंदियां हन। कोट, वह साफ ते पवित्र जीवन बतीत करदियां हन। तुसी उस औरत नूं लो जो इस तरह के कपड़े पाउंदी है अते बाहर सड़क ते जांदी है,
मैं इस गल की परवाह नहीं करता कि किन्ना साफ जीवन बतीत करने की तुसी कोशिश कर रहे हो, पर युग के अंत विच तुसी एक जनाकार अखवाउण दे लई जा रहे हो। अगर कोई आदमी तुहानू बुरी नज़र नाल वेखदा है, तुसी उसके सामने अपने आप नू उस तजवीज़ नाल पेश किया है, तुसी जनाहकारी करन दे दोषी हो। यीशु ने इस तरह ही कहा है, हो सकता है तुसी इन्ने साफ होवो जिवें तुहाडा पति जां दोस्त हो सकता है, पर अगर तुसी उस तरह के वस्त्र पाते हो और कोई तुहाडे पापी तुहाडे वल वेखता है, वह इस दे लई न्याय दे दिन जवाब देने लई जा रहा है और तुसी अपने आप नू जिदां पेश किया। और तो साफ करो, परमेश्वर वल वापस मुड़ो। मैं इस गल की परवाह नहीं करता कि वह तुहाडे बारे की आखते हैं, परमेश्वर वल वापस जाओ। और तुहानू उच्चे स्थान पर रखा जाता हुंदा सी, वह कौम की रीढ़ की हड्डी सी, अते हुण किथे है? उसने ये सब अपने उपर लै आंदा है, उसनू समझे जाता है, उस नाल गल कर लगे, इतों तक कि वह अपना टोप भी नहीं उतार दे, रिस्पैक्ट जां होर कुछ भी नहीं। ये बस वह हालात हैं, वह क्यों करते हैं? उसने ये सब कुछ अपने उपर आप लै आंदा है। अनकुल छुड़ाउण वाला नेड़े दा साख 1960 नंबर 12। मेरी पत्नी, जिवें मैं असी दोबारा इसनूं लवांगे, ये करना बहुत चंगा लगता है। मेरी पत्नी ने मेरे तो पुछया, मसीही औरतां दूजियां औरतां जिवें करदियां हन उन्हां वांग क्यों पहरावा नहीं पाउंदियां? मैं कहा कि असी सब अमरीकन नहीं, कि असी नहीं हाँ। मैं कहा नहीं श्रीमान जी, ठीक है, फिर असी की हाँ? मैं कहा ना तो असी जर्मन हाँ, ना फ्रांसीसी, ना बेल्जियम, ना स्विस, अफ्रीकन या अमरीकन, असी उन्हां विचों कोई भी नहीं हाँ। पर असी की हाँ? मैं कहा असी मसीही हाँ, असी मसीही हाँ। अमरीकन अमरीकना वांग काम करते हैं, जर्मन जर्मना वांग काम करते हैं, क्योंकि वह उन्हां दा कौमी आत्मा है, ते साडे कोल भी एक कौमी आत्मा है, वह पवित्र आत्मा है जो स्वर्ग तो परमेश्वर को आ रहा है, अते तुसी उस तरह के ही काम करते हो जिमें वो उपर करते हैं। तुहानू अपने आप नू चलाउण दे लई उस तरह का बनाउंदा है, क्योंकि तुसी किसी होर जगत तो हो। हुण असी अमरीका विच रह रहे हाँ, यह सच है, वह शरीरक हिस्सा है, पर रूह जो साडी अगवाई करता है, साडा चाल चलन उपर तो है। असी उपर तो जीवन बतीत करते हाँ, क्योंकि असी उपर तो पैदा होए हाँ, सारे मसीही उपर तो आते हैं। यीशु ने कहा मैं हेठां तो नहीं हाँ, मैं उपर तो हाँ। अगर मैं हेठां तो हुंदा, मेरी प्रजा मेरे लिए लड़दी, पर मेरा राज उपर तो है। अते इसलिए हरेक आदमी जो परमेश्वर दे राज तो पैदा होया है, वह उपर तो है। तो उत्थे एक ड्रैस है जिहड़ियां औरतां ने पाई हुई है, जिन्हां नूं भाई ब्रैनम वेख्या। तो अगर साडा प्रभाव उपर तो आंदा आ, असी होर जगह तो हाँ, तो उही रिफलैक्शन धरती उपर होना चाहिए है। नबी ने स्थापित किया कि साडा परमेश्वर वो अपना स्टैंडर्ड चेंज नहीं करता है। ये परमेश्वर जानता है कि जो आदम ते औरत ने पाप किया, आदम बाद चो डिगे, उन्होंने जो फगूड़ी के पत्ते सी के अपने अंगा ढकया, तद परमेश्वर आया, क्योंकि उसदे अजे भी नंगे सन। तो परमेश्वर ने एक जानवर नू मार के, लेले नू मार के, उसकी चमड़ी के चोले बना के आदमी ते औरत नू पाए। परमेश्वर जानता है कि उन्हें किदां चोले उन्हां नू पाए। तो हज़ारा साल बाद साडा नबी आंदा आ, उन्हें दस्या कि एक औरत नू किदां दा पहरावा पाउणा चाहीदा है। कि असीं सारे नबी ते विश्वास करते हाँ? मैं ये कह रहा कि नबी भाई विलियम ब्रैनम सही है, तो वो मनने वाले ये बेप्रति लोग ये सारे गलत हैं। जिन्हें फरीसी ग्रंथी अन्ने लीडर सन प्रभु की पहली आमद विच, सारे मूसा नूं अपना नबी मानते सन कि साडा नबी मूसा है, पर वो सारे अन्ने आगू सन, वो बेप्रति लोग सन। तो ये बेप्रतीति ही उन्होंने गले का फंदा बनी, अखीर च परमेश्वर उन्होंने मारिया। भाई भैनों, बेप्रतीति एक बहुत बुरी चीज़ है। तुसी सच्चाई दे बिल्कुल आमो सामने आ सकते हो, पर फिर भी तुसी अन्ने हो सकते हो। ये बहुत भयंकर गल है। अनबिलीफ ये सब तो वड्डा पाप है। लास्ट 13 नंबर प्रकाशन अध्याय 1960 हवाला।
ਅਤੇ ਜੇਕਰ ਸਾਡੇ ਜੀਵਨ ਉੱਪਰ ਤੋਂ ਆਏ ਹਨ ਫਿਰ ਅਸੀਂ ਉਸੇ ਹੀ ਤਰ੍ਹਾਂ ਦੇ ਕੰਮ ਕਰਦੇ ਹਾਂ ਕਿਉਂਕਿ ਅਸੀਂ ਸਾਡਾ ਜੀਵਨ ਪਵਿੱਤਰ ਸਥਾਨ ਤੋਂ ਹੈ। ਇਹ ਅਲੱਗ ਦਿਖਾਈ ਦਿੰਦਾ ਹੈ, ਇਹ ਅਲੱਗ ਪਹਿਰਾਵਾ ਪਾਉਂਦਾ ਹੈ। ਉੱਪਰ ਔਰਤਾਂ ਦੇ ਲੰਬੇ ਵਾਲ ਹਨ ਅਤੇ ਆਪਣੇ ਚਿਹਰੇ 'ਤੇ ਮੇਕਅਪ ਰੰਗ ਰੋਗਨ ਨਹੀਂ ਕਰਦੀਆਂ ਅਤੇ ਉਹ ਨਿੱਕਰਾਂ ਨਹੀਂ ਪਾਉਂਦੇ, ਉਹ ਸਕਰਟ ਅਤੇ ਲੰਬੇ ਚੋਲੇ ਅਤੇ ਕੱਪੜੇ ਪਾਉਂਦੇ ਹਨ ਅਤੇ ਉਹਨਾਂ ਦੇ ਲੰਬੇ ਵਾਲ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ। ਇਸ ਲਈ ਇਸ ਦਾ ਸੁਭਾਅ ਜੋ ਉੱਪਰ ਤੋਂ ਹੈ ਵਾਪਸ ਸਾਡੇ ਤੋਂ ਪ੍ਰਦਰਸ਼ਿਤ ਹੁੰਦਾ ਹੈ। ਨਬੀ ਕਹਿ ਰਿਹਾ ਹੈ ਕਿ ਸਾਡਾ ਪ੍ਰਭਾਵ ਉੱਪਰ ਤੋਂ ਆਉਂਦਾ ਹੈ, ਅਸੀਂ ਉੱਦਾਂ ਦੇ ਹੀ ਕੰਮ ਕਰਦੇ ਹਾਂ। ਇਹ ਅਲੱਗ ਵਿਖਾਈ ਦਿੰਦਾ ਹੈ, ਇਹ ਅਲੱਗ ਪਹਿਰਾਵਾ ਪਾਉਂਦਾ ਹੈ। ਭਾਵੇਂ ਅਸੀਂ ਇੱਥੇ ਰਹਿ ਰਹੇ ਹਾਂ ਪਰ ਸਾਡਾ ਪਹਿਰਾਵਾ ਹੁਣ ਅਲੱਗ ਹੈ। ਕਿਉਂ? ਕਿਉਂਕਿ ਅਸੀਂ ਇੱਕ ਅਲੱਗ ਕੀਤੇ ਹੋਏ ਲੋਕ ਹਾਂ। ਆਦਮੀ ਸਿਗਰਟ ਨਹੀਂ ਪੀਂਦੇ, ਚੂਨਾ ਨਹੀਂ ਖਾਂਦੇ, ਝੂਠ ਨਹੀਂ ਬੋਲਦੇ, ਚੋਰੀ ਨਹੀਂ ਕਰਦੇ ਹਨ। ਉਹਨਾਂ ਦੀਆਂ ਆਤਮਾਵਾਂ ਪਵਿੱਤਰ ਸਥਾਨ ਤੋਂ ਆਉਂਦੀਆਂ ਹਨ, ਉਹ ਇੱਕ ਦੂਜੇ ਨੂੰ ਭਰਾ ਕਰਕੇ ਜਾਣਦੇ ਹਨ। ਦੇਖਿਆ, ਇਹ ਉਹ ਹੈ, ਅਸੀਂ ਇੱਕ ਰਾਜ ਤੋਂ ਹਾਂ ਅਤੇ ਸਾਡਾ ਇੱਕ ਰਾਜਾ ਹੈ ਅਤੇ ਉਹ ਸੰਤਾਂ ਦਾ ਰਾਜਾ ਹੈ। ਅਤੇ ਸੰਤ ਸ਼ਬਦ ਪਵਿੱਤਰ ਕੀਤੇ ਹੋਏ ਸ਼ਬਦ ਤੋਂ ਆਉਂਦਾ ਹੈ। ਫਿਰ ਜਦੋਂ ਇੱਕ ਇਨਸਾਨ ਪਵਿੱਤਰ ਕੀਤਾ ਜਾਂਦਾ ਹੈ, ਮਸੀਹ ਪਵਿੱਤਰ ਆਤਮਾ ਉਹਦੇ ਹਿਰਦੇ ਅੰਦਰ ਚੱਲਦਾ ਫਿਰਦਾ ਹੈ ਅਤੇ ਉਸ ਹਿਰਦੇ ਦੇ ਅੰਦਰ ਰਾਜਾ ਬਣ ਜਾਂਦਾ ਹੈ। ਉਸਨੇ ਜ਼ਰੂਰ ਘਰ ਜਾਣਾ ਹੈ। ਜਦੋਂ ਪਰਮੇਸ਼ੁਰ ਦਾ ਪਵਿੱਤਰ ਕੀਤਾ ਹੋਇਆ ਭਾਂਡਾ ਮਸੀਹ ਰਾਜਾ ਪਵਿੱਤਰ ਆਤਮਾ ਅੰਦਰ ਆਉਂਦਾ ਹੈ ਅਤੇ ਉਹ ਇੱਕ ਰਾਜੇ ਦਾ ਆਪਣਾ ਅਧਿਕਾਰ ਹੈ। ਧਰਤੀ ਦੇ ਉੱਤੇ ਹਰੇਕ ਰਾਜ ਹਿਲਾਇਆ ਜਾਵੇਗਾ, ਐਟਮ ਸ਼ਕਤੀ ਦੇ ਨਾਲ ਚੀਰਿਆ ਜਾਵੇਗਾ। ਪਰ ਬਾਈਬਲ ਆਖਦੀ ਹੈ ਅਸੀਂ ਇੱਕ ਰਾਜ ਨੂੰ ਪ੍ਰਾਪਤ ਕਰਦੇ ਹਾਂ ਜੋ ਕਦੇ ਵੀ ਹਿਲਾਇਆ ਨਹੀਂ ਜਾਵੇਗਾ। ਆਮੀਨ। ਸੰਤਾਂ ਦਾ ਰਾਜਾ ਅਨਕੁਲ। ਹੁਣ ਇਹਨਾਂ ਹਵਾਲਿਆਂ ਨੂੰ ਸੁਣਨ ਤੋਂ ਬਾਅਦ ਜਿਹੜਾ ਵੀ ਕੋਈ ਇਸ ਮਸੀਹੀ ਪਹਿਰਾਵੇ ਨੂੰ ਗਲਤ ਕਹਿਣਾ ਚਾਹੁੰਦਾ ਹੈ, ਅਜੇ ਵੀ ਸਾਡੀਆਂ ਭੈਣਾਂ ਨੂੰ ਗਲਤ ਕਹਿਣਾ ਚਾਹੁੰਦਾ ਹੈ, ਉਹਨਾਂ ਦੀ ਆਲੋਚਨਾ ਕਰਨੀ ਚਾਹੁੰਦਾ ਹੈ, ਉਹਦੇ ਮਸੀਹੀ ਪਹਿਰਾਵੇ ਦੇ ਵਿਰੁੱਧ ਬੋਲਣਾ ਚਾਹੁੰਦਾ ਹੈ, ਮਜ਼ਾਕ ਉਡਾਉਣਾ ਚਾਹੁੰਦਾ ਹੈ, ਉਹਨਾਂ ਨੂੰ ਮਜ਼ਾਕ ਉਡਾਉਣ ਦਿਓ। ਉਹ ਆਪ ਪਰਮੇਸ਼ੁਰ ਨੂੰ ਇਹਦਾ ਲੇਖਾ ਦੇਣਗੇ। ਪਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਜਿਹਦੇ ਕੋਲ ਪਰਮੇਸ਼ੁਰ ਦਾ ਆਤਮਾ ਹੈ, ਭਾਵੇਂ ਉਹ ਸ਼ਰਟ ਦੇ ਬਟਨ ਜਿੰਨਾ ਕਿਉਂ ਨਾ ਹੋਵੇ, ਉਹ ਜ਼ਰੂਰ ਪਰਮੇਸ਼ੁਰ ਦੇ ਨਬੀ ਦੇ ਇਹਨਾਂ ਹਵਾਲਿਆਂ ਦੀ ਰਿਸਪੈਕਟ ਕਰੇਗਾ, ਉਸ ਕ੍ਰਿਸਚਨ ਡਰੈਸ ਦੀ ਰਿਸਪੈਕਟ ਕਰੇਗਾ। ਮੈਂ ਵਿਸ਼ਵਾਸ ਕਰਦਾ ਹਾਂ ਕਿ ਸ਼ਾਮ ਕੁਛ ਆਖਿਆ ਗਿਆ ਹੈ ਜਿਹਨੇ ਸਾਡੀਆਂ ਭੈਣਾਂ ਨੂੰ ਤਸੱਲੀ ਦਿੱਤੀ ਹੈ। ਸੋ ਮੈਂ ਆਪਣੀ ਭੈਣਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਹੌਸਲਾ ਬੰਨ੍ਹ ਕੇ ਰੱਖੋ। ਸਮਾਂ ਆ ਰਿਹਾ ਹੈ ਜਦੋਂ ਇਹ ਲੋਕ ਜਿਹੜੇ ਇਸ ਕ੍ਰਿਸਚਨ ਡਰੈਸ ਦੇ ਖਿਲਾਫ਼ ਬੋਲ ਰਹੇ ਹਨ, ਟਾਈਮ ਆਉਂਦਾ ਹੈ ਜਦੋਂ ਇਹੋ ਭੈਣਾਂ ਇਸ ਕ੍ਰਿਸਚਨ ਡਰੈਸ ਦੇ ਵਿੱਚ ਕਿਸੇ ਦੇ ਕੋਲ ਜਾਣਗੀਆਂ ਅਤੇ ਉਹਨਾਂ ਦੀ ਮੁਕਤੀ ਦੀ ਵਜ੍ਹਾ ਬਣਨਗੀਆਂ ਅਤੇ ਪਰਮੇਸ਼ੁਰ ਉਹਨਾਂ ਨੂੰ ਇਸਤੇਮਾਲ ਕਰੇਗਾ। ਪ੍ਰਭੂ ਸਾਡੀਆਂ ਸਾਰੀਆਂ ਭੈਣਾਂ ਨੂੰ ਬਲੈਸ ਕਰੇ ਜਿਨ੍ਹਾਂ ਨੇ ਇਸ ਵਚਨ ਪੂਰਾ ਕਰਨ ਦੇ ਲਈ ਸੰਸਾਰ ਦੀ ਨਿੰਦਿਆ ਨੂੰ ਚੱਲਿਆ, ਲੋਕਾਂ ਦੀ ਨਿੰਦਿਆ ਨੂੰ ਚੱਲਿਆ, ਹਰ ਤਰ੍ਹਾਂ ਦੀ ਮਜ਼ਾਕ ਉਹਨਾਂ ਬਰਦਾਸ਼ਤ ਕੀਤਾ। ਪ੍ਰਭੂ ਉਹਨਾਂ ਸਾਰੇ ਭੈਣਾਂ ਨੂੰ ਬਲੈਸ ਕਰੇ ਅਤੇ ਪ੍ਰਭੂ ਦੇ ਕੋਲ ਸਾਡੀਆਂ ਭੈਣਾਂ ਦੇ ਲਈ ਇੱਕ ਬਹੁਤ ਵੱਡਾ ਇਨਾਮ ਰੱਖਿਆ ਹੋਇਆ ਹੈ। ਪ੍ਰਭੂ ਤਾਂ ਸਾਰਿਆਂ ਨੂੰ ਬਲੈਸ ਕਰੇ। ਆਓ ਹੁਣ ਅਸੀਂ ਸਰਵਿਸ ਦੇ ਆਰਡਰ ਨੂੰ ਚੇਂਜ ਕਰਦੇ ਹਾਂ। ਸੌਂਗ ਲੀਡਰਸ ਅੱਗੇ ਆ ਸਕਦੇ ਹਨ, ਮਜੀਸ਼ੀਅਨਸ ਅਗਰ ਜਿਹਨਾਂ ਬਾਹਰ ਜਾਣਾ ਚਾਹੁੰਦਾ ਹੈ ਬਾਹਰ ਜਾ ਸਕਦਾ ਹੈ। ਪਰਮੇਸ਼ੁਰ ਦਾ ਵਚਨ ਬਹੁਤ ਮਹਾਨ ਹੈ ਅਤੇ ਹਵਾਲੇ ਬਹੁਤ ਮਹਾਨ ਹਨ। ਤੁਸੀਂ ਇਹਨਾਂ ਹਵਾਲਿਆਂ ਨੂੰ ਅੰਡਰ ਐਸਟੀਮੇਟ ਨਾ ਕਰੋ। ਇਹ ਪਰਮੇਸ਼ੁਰ ਦੇ ਨਬੀ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਹਨ ਔਰ ਪਰਮੇਸ਼ੁਰ ਦੀ ਆਤਮਾ ਨੇ ਆਪਣੇ ਨਬੀ ਨੂੰ ਪ੍ਰੇਰਿਤ ਕੀਤਾ ਅਤੇ ਨਬੀ ਨੇ ਆਖਿਆ ਉਹੀ ਬੋਲੋ ਜੋ ਟੇਪਾਂ ਬੋਲਦੀਆਂ ਹਨ ਅਤੇ ਨਬੀ ਨੇ ਉਹੀ ਬੋਲਿਆ ਜੋ ਪਰਮੇਸ਼ੁਰ ਵਚਨ ਬੋਲਦਾ ਹੈ। ਪਰਮੇਸ਼ੁਰ ਸਾਡੇ ਨਬੀ ਭਾਈ ਬ੍ਰਹਮ ਨੂੰ ਬਲੈਸ ਕਰੇ। ਮਹਾਨ ਏਲੀਆ ਨਬੀ ਜੋ ਕਦੇ ਧਰਤੀ ਉੱਪਰ ਆਇਆ ਹੋਵੇ, ਸਾਡੇ ਪ੍ਰਭੂ ਯਿਸੂ ਮਸੀਹ ਤੋਂ ਬਾਅਦ ਮਹਾਨ ਆਦਮੀ ਜੋ ਧਰਤੀ ਉੱਪਰ ਇਸ ਕਦੇ ਚੱਲਿਆ ਫਿਰਿਆ ਹੋਵੇ, ਉਹ ਵਿਲੀਅਮ ਮੈਰੀਅਨ ਬ੍ਰੈਨਹਮ ਸੀ। ਪਰ ਅੱਜ ਉਸ ਤੋਂ ਵੀ ਵੱਡਾ ਧਰਤੀ ਉੱਪਰ ਖੜ੍ਹਾ ਹੈ, ਨਬੀ ਤੋਂ ਵੱਡਾ ਇਹ ਧਰਤੀ ਉੱਪਰ ਖੜ੍ਹਾ ਹੈ ਔਰ ਇਹ ਮਹਾਰਾਜਾ ਦੀ ਤਲਵਾਰ ਹੈ। ਸੋ ਅਸੀਂ ਇਸ ਮਨਿਸਟਰੀ ਲਈ ਪਰਮੇਸ਼ੁਰ ਦਾ ਧੰਨਵਾਦ ਕਰਦੇ ਹਾਂ ਜੇ ਥੱਲੇ ਅਸੀਂ ਬੈਠੇ ਹੋਏ ਹਾਂ। ਥੈਂਕ ਗੋਡ, ਥੈਂਕ ਗੋਡ। ਸਾਨੂੰ ਦਿਨ ਰਾਤ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਇਸ ਮਨਿਸਟਰੀ ਦੇ ਲਈ।
ਜਿਹਦੇ ਥੱਲੇ ਅਸੀਂ ਅੱਜ ਬੈਠੇ ਹਾਂ, ਔਰ ਅਸੀਂ ਸਹੀ ਟਰੈਕ ਦੇ ਉੱਪਰ ਹਾਂ, ਸਹੀ ਰਾਹ ਦੇ ਉੱਪਰ, ਸਹੀ ਲਾਈਨ ਦੇ ਉੱਪਰ ਹਾਂ, ਅਤੇ ਇਹ ਪ੍ਰਭੂ ਹੈ ਜਿਹਨੇ ਸਾਨੂੰ ਇੰਨੇ ਸਾਲਾਂ ਦਾ ਸਹੀ ਟਰੈਕ ਦੇ ਉੱਪਰ ਰੱਖਿਆ ਹੋਇਆ ਹੈ।